ਮੈਂ ਮਨਵੀਰ ਕੌਰ ਸੋਸ਼ਲ ਪੋਸਟ ਨਾਲ ਜੁੜੀ ਸਾਰੀ ਆਡੀਅੰਸ ਦਾ ਸਵਾਗਤ ਕਰਦੀ ਹਾਂ ਹਰ ਵੀਕਐਂਡ ਦਾ ਖਾਸ ਪ੍ਰੋਗਰਾਮ ਰਣਜੀਤ ਸਿੰਘ ਕੁੱਕੀ ਗਿੱਲ ਜੀ ਦੇ ਸਹਿਯੋਗ ਦੇ ਨਾਲ ਅਸੀਂ ਤੁਹਾਡੇ ਲਈ ਖਾਸ ਲੈ ਕੇ ਆਈਦਾ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਗੱਲ ਕਰਾਂਗੇ ਤਿੰਨ ਮੁੱਖ ਵਿਸ਼ੇ ਨੇ। ਸਭ ਤੋਂ ਪਹਿਲਾ ਵਿਸ਼ਾ ਹੈ ਪੰਜਾਬ ਦੀ ਸਿਆਸਤ ਦੇ ਵਿੱਚ ਬੰਦੀ ਸਿੰਘਾਂ ਦਾ ਸਭ ਤੋਂ ਵੱਡਾ ਸ਼ੋਰ ਰਹਿੰਦਾ, ਸਭ ਤੋਂ ਵੱਡਾ ਟੌਪਿਕ ਹੈਗਾ। ਆਪਾਂ ਦੇਖਦੇ ਹਾਂ ਮੋਹਾਲੀ ਦੇ ਵਿੱਚ ਵੀ ਸਾਲ ਤੋਂ ਵੱਧ ਸਮਾਂ ਹੋ ਚੁੱਕਾ, 1.5 ਸਾਲ ਹੋਣ ਵਾਲਾ ਹੈ ਆਲਮੋਸਟ, ਤੇ ਉੱਥੇ ਕੌਮੀ ਇਨਸਾਫ਼ ਮੋਰਚਾ ਚੱਲ ਰਿਹਾ, ਪਰ ਨਤੀਜੇ ਕੁਛ ਵੀ ਸਾਹਮਣੇ ਨਹੀਂ ਆ ਰਹੇ। ਹੁਣ ਅਕਾਲੀ ਦਲ ਵੀ ਇੱਕ ਤਰ੍ਹਾਂ ਦੇ ਨਾਲ ਆਪਣੇ ਆਪ ਨੂੰ ਸਿੱਖਾਂ ਦੀ ਪੰਥਕ ਪਾਰਟੀ ਦੇ ਰੂਪ ਦੇ ਵਿੱਚ ਸਾਡੇ ਸਾਹਮਣੇ ਲੈ ਕੇ ਆ ਰਿਹਾ, ਪਰ ਜੋ ਧਰਾਤਲ ਤੇ ਵਾਪਰ ਰਿਹਾ ਉਹ ਹੈਗਾ ਕਿ ਜਿਹੜੇ ਬੰਦੀ ਸਿੰਘਾਂ ਨੂੰ, ਜਿਵੇਂ ਪਟਿਆਲਾ ਦੇ ਵਿੱਚ ਭਾਈ ਗੁਰਮੀਤ ਸਿੰਘ ਨੂੰ ਜ਼ਮਾਨਤ ਮਿਲੀ ਹੋਈ ਸੀ, ਓਪਨ ਐਂਡਡ ਉਹਨਾਂ ਦੀ ਬੇਲ ਕਹਿ ਲਈਏ, ਪੈਰੋਲ ਕਹਿ ਲਈਏ, ਉਹ ਬਾਹਰ ਆ ਕੇ ਆਪਣਾ ਇੱਕ ਈ ਰਿਕਸ਼ਾ ਚਲਾ ਕੇ, ਆਟੋ ਰਿਕਸ਼ਾ ਚਲਾ ਕੇ ਆਪਣਾ ਬਹੁਤ ਵਧੀਆ ਘਰ ਦਾ ਗੁਜ਼ਾਰਾ ਚਲਾ ਰਿਹਾ ਸੀ, ਬੜੀ ਪੀਸਫੁਲ ਲਾਈਫ ਜੀ ਰਿਹਾ ਸੀ, ਪਰ ਉਹਨਾਂ ਦੀ ਜ਼ਮਾਨਤ ਨੂੰ ਰੱਦ ਕਰ ਦਿੱਤਾ ਗਿਆ ਤਾਂ ਉਹਨਾਂ ਨੇ ਸਰੈਂਡਰ ਕਰ ਦਿੱਤਾ। ਸੋ ਇੱਥੇ ਸਵਾਲ ਬਣਦਾ ਹੈਗਾ, ਜਿਹੜੇ ਸਵਾਲ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਕੁੱਕੀ ਜੀ ਅੱਗੇ ਲੈ ਕੇ ਚੱਲਾਂਗੇ ਵੀ ਕੀ ਸੋਚਦੇ ਨੇ, ਕੀ ਆਬਜ਼ਰਵੇਸ਼ਨ ਹੈ। ਨਾਲ ਹੀ ਇੰਟਰਨੈਸ਼ਨਲ ਲੇਬਰ ਆਰਗੇਨਾਈਜੇਸ਼ਨ ਨੇ ਭਾਰਤ ਦੇ ਵਿਚਲੀ ਬੇਰੁਜ਼ਗਾਰੀ ਜਾਂ ਅਰਧ ਬੇਰੁਜ਼ਗਾਰੀ ਜ਼ਿਆਦਾਤਰ ਤੇ ਇੱਕ ਕੰਪ੍ਰੀਹੈਂਸਿਵ ਡਾਕੂਮੈਂਟ ਆਪਣੇ ਸਾਹਮਣੇ ਲਿਆਂਦਾ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਸਰਕਾਰੀ ਨੌਕਰੀਆਂ ਜਿਹੜੀਆਂ ਨੇ ਉਹਦੇ ਵਿੱਚ ਲੋਕ ਇਨਵੋਲਵਡ ਨਹੀਂ ਹੈਗੇ, ਔਰ ਭਾਰਤ ਦੀ ਜਿੰਨੀ ਵੀ ਆਬਾਦੀ ਹੈ, ਵਰਕਿੰਗ ਏਜ ਪਾਪੂਲੇਸ਼ਨ ਹੈ, ਕੰਮ ਕਰਨ ਯੋਗ ਆਬਾਦੀ ਜਿਹੜੀ ਹੈਗੀ, ਉਹਦੇ ਚੋਂ ਸਿਰਫ ਔਰ ਸਿਰਫ 50% ਹੀ ਕੰਮ ਕਰ ਰਹੀ ਹੈ। ਸੋ ਸਵਾਲ ਹੈ ਕਿ ਬਾਕੀ ਦੀ 50% ਵਿਹਲੀ ਬੈਠੀ ਹੋਈ ਹੈ, ਉਹ ਕੀ ਕਰ ਰਹੇ ਨੇ, ਕੀ ਇਹ ਦੇਸ਼ ਦੇ ਲਈ ਇੱਕ ਗੁੱਡ ਇੰਡੀਕੇਟਰ ਹੈਗਾ, ਇਹਦੇ ਵਿੱਚੋਂ ਆਪਾਂ ਕਿਵੇਂ ਵਿਕਸਿਤ ਭਾਰਤ ਦਾ ਸੁਪਨਾ ਜਿਹੜਾ ਬੁਣ ਸਕਦੇ ਹਾਂ। ਅੱਗੇ ਇਸ ਰਿਪੋਰਟ ਦੇ ਵਿੱਚ ਇਹ ਵੀ ਆਉਂਦਾ ਹੈ ਕਿ ਜਿਹੜੀ ਆਬਾਦੀ ਕੰਮ ਕਰ ਰਹੀ ਹੈਗੀ ਹੈ, ਜਿੰਨਾ ਕੰਮ ਵੀ ਉਹ ਕਰ ਰਹੀ ਹੈਗੀ ਆ, ਉਹਦੇ ਵਿੱਚ ਸਿਰਫ ਔਰ ਸਿਰਫ ਉਹਨੂੰ ਐਵਰੇਜ 7,000 ਜਿਹੜਾ ਕਮਾਈ ਆ ਮਹੀਨੇ ਦੀ ਹੋ ਰਹੀ ਆ, ਔਰ ਇਹਦੇ ਵਿੱਚ ਗੁਜ਼ਾਰਾ ਕਰਨਾ ਬਹੁਤ ਮੁਸ਼ਕਿਲ ਹੈਗਾ। ਹੋਰ ਵੀ ਕਈ ਤੱਥ ਨੇ ਇਸ ਰਿਪੋਰਟ ਦੇ, ਇਹਨੂੰ ਡੀਪਲੀ ਖੰਗਾਲਾਂਗੇ ਔਰ ਅੱਗੇ ਨਾਲ ਹੀ ਗੱਲ ਕਰਾਂਗੇ। ਦੇਸ਼ ਭਰ ਦੇ ਵਿੱਚ ਜਿਹੜੀਆਂ ਧਾਰਮਿਕ ਘੱਟ ਗਿਣਤੀਆਂ ਨੇ ਉਹਨਾਂ ਦੇ ਅਦਾਰੇ ਨੇ, ਕੌਂਸਟੀਟਿਊਸ਼ਨ ਦੀ ਇਜਾਜ਼ਤ ਦੇ ਨਾਲ ਉਹਨਾਂ ਦੇ ਅਦਾਰੇ ਖੁੱਲ੍ਹੇ ਹੋਏ ਨੇ, ਚਾਹੇ ਸਿੱਖ ਧਰਮ ਹੈ, ਚਾਹੇ ਇਸਲਾਮ ਹੈ, ਚਾਹੇ ਕ੍ਰਿਸਚਨ ਧਰਮ ਹੈ। ਇਹਨਾਂ ਅਦਾਰਿਆਂ ਦੀ ਇੱਕ ਆਪਣੀ ਜਦੋਜਹਿਦ ਹੈ। ਸਭ ਤੋਂ ਪਹਿਲਾਂ ਮੈਂ ਕੁੱਕੀ ਜੀ ਨੂੰ ਸ਼ਾਮਿਲ ਕਰਦੀ ਹਾਂ ਤੇ ਸਵਾਗਤ ਕਰਦੀ ਹਾਂ ਜੀ। ਮੋਸਟ ਵੈਲਕਮ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਮਨਵੀਰ, ਥੈਂਕ ਯੂ ਸੋ ਮਚ ਫਾਰ ਹੈਵਿੰਗ ਮੀ। ਸਰ, ਸਭ ਤੋਂ ਪਹਿਲਾਂ ਮੈਂ ਸ਼ੁਰੂਆਤ ਕਰਾਂਗੀ ਸਿੱਖ ਅਫੇਅਰਸ ਦੇ ਨਾਲ। ਪੰਜਾਬ ਦਾ ਸਭ ਤੋਂ ਕਲੋਜ਼ ਟੂ ਹਾਰਟ ਮੁੱਦਾ ਹੈਗਾ ਜੀ ਬੰਦੀ ਸਿੰਘਾਂ ਦੀ ਰਿਹਾਈ ਦਾ। ਇਹਦੇ ਉੱਤੇ ਕਾਫੀ ਐਫਰਟਸ ਵੀ ਆਪਾਂ ਦੇਖਦੇ ਹਾਂ ਵੀ ਸਮਾਜਿਕ ਲੈਵਲ ਤੇ ਲੋਕਾਂ ਦੇ ਵਿੱਚ ਚੇਤਨਤਾ ਹੈਗੀ ਆ ਕਿ ਜਿਹੜੀ ਇਹ ਰਿਹਾਈ ਨੇ ਬੰਦੀ ਸਿੰਘਾਂ ਦੀਆਂ ਹੋਣੀਆਂ ਚਾਹੀਦੀਆਂ ਨੇ, ਪਰ ਸਾਡੇ ਸਾਹਮਣੇ ਕੋਈ ਵੀ ਸਿੱਟਾ ਨਹੀਂ ਹੈਗਾ। ਆਪਾਂ ਦੇਖਦੇ ਹਾਂ ਕਈ ਅਦਾਰੇ ਇਹਦੇ ਤੇ ਲਗਾਤਾਰ ਆਪਣੀਆਂ ਕੋਸ਼ਿਸ਼ਾਂ ਕਰ ਰਹੇ ਨੇ, ਚਾਹੇ SGPC ਵੀ ਹੋਵੇ। ਇਹਦੇ ਕੋਈ ਵੀ ਪੋਜ਼ਿਟਿਵ ਸਕਾਰਾਤਮਕ ਸਿੱਟੇ ਨਿਕਲਣ ਦੀ ਬਜਾਏ ਆਪਣੇ ਸਾਹਮਣੇ ਇਹੋ ਜਿਹੀਆਂ ਘਟਨਾਵਾਂ ਆ ਰਹੀਆਂ ਨੇ ਜਿਹਦੇ ਵਿੱਚ ਜਿਹੜੇ ਬੰਦੀ ਸਿੰਘ ਲੀਗਲ ਤੌਰ ਦੇ ਉੱਤੇ ਉਹਨਾਂ ਨੂੰ ਬੇਲਸ ਮਿਲੀਆਂ ਸੀ, ਉਹ ਬਾਹਰ ਆਏ ਹੋਏ ਸਨ, ਉਹਨਾਂ ਨੂੰ ਵੀ ਵਾਪਿਸ ਸਰੈਂਡਰ ਕਰਨ ਦੇ ਲਈ ਕਹਿ ਦਿੱਤਾ ਗਿਆ ਹੈਗਾ। ਕਿਸੇ ਤਰ੍ਹਾਂ ਦਾ ਉਹਨਾਂ ਦਾ ਜਿਹੜਾ ਬਾਹਰ ਆ ਕੇ ਜਿਹੜਾ ਵਤੀਰਾ ਸੀ ਉਹ ਬਿਲਕੁਲ ਪਰਫੈਕਟ ਸੀ, ਕੋਈ ਸ਼ਿਕਾਇਤ ਨਹੀਂ ਸੀ ਉਹਨਾਂ ਦੇ ਖਿਲਾਫ਼। ਪਰ ਉਹਨਾਂ ਨੂੰ ਵੀ, ਮੈਂ ਪਟਿਆਲੇ ਵਾਲੇ ਭਾਈ ਗੁਰਮੀਤ ਸਿੰਘ ਹੋਣਾ ਦੀ ਗੱਲ ਕਰ ਰਹੀ ਹਾਂ ਜਿਹੜੇ CM ਬੇਅੰਤ ਸਿੰਘ ਕੇਸ ਦੇ ਵਿੱਚ ਸ਼ਾਮਿਲ ਸੀਗੇ, ਉਹ ਬਹੁਤ ਇੱਕ ਸਧਾਰਨ ਜ਼ਿੰਦਗੀ ਜੀ ਰਹੇ ਸੀਗੇ, ਉਹ ਵਾਪਿਸ ਸਰੈਂਡਰ ਕਰ ਗਏ ਨੇ। ਸਰ, ਕਿੱਥੇ ਤਾਂ ਆਪਾਂ ਇੱਕ ਪੋਜ਼ਿਟਿਵ ਆਊਟਕਮ ਦੀ ਵੇਟ ਕਰਦੇ ਹੈਗੇ ਹਾਂ ਵੀ ਇਹ ਜਿਹੜਾ ਮਸਲਾ ਹੈਗਾ ਹਿਊਮਨ ਰਾਈਟਸ ਦੇ ਬਿਹਾਫ਼ ਤੇ ਹੀ ਘੱਟੋ ਘੱਟ ਸੋਲਵ ਹੋਵੇ, ਪਰ ਆਪਣੇ ਸਾਹਮਣੇ ਤਾਂ ਉਲਟੇ ਨਤੀਜੇ ਆ ਰਹੇ ਨੇ। ਤੁਹਾਡੀ ਆਬਜ਼ਰਵੇਸ਼ਨ ਕੀ ਹੈ ਇਹਦੇ ਤੇ?
ਜਿਹੜਾ ਨਾ ਕੁਛ ਸਮਾਂ ਪਹਿਲੇ ਤਿੰਨ ਜਣਿਆਂ ਨੂੰ ਰਿਲੀਜ਼ ਮਿਲੀ ਸੀਗੀ ਬੇਲ ਤੇ ਇਨ ਬੇਅੰਤ ਸਿੰਘ ਅਸੈਸੀਨੇਸ਼ਨ ਕੇਸ। ਉਹਦੇ 'ਚ ਲਖਵਿੰਦਰ ਸਿੰਘ ਸੀਗਾ, ਸ਼ਮਸ਼ੇਰ ਸਿੰਘ ਸੀਗਾ ਅਤੇ ਗੁਰਮੀਤ ਸਿੰਘ। ਇਹਨਾਂ ਨੂੰ ਮਿਲੀ ਸੀ ਓਪਨ ਐਂਡਡ, ਜਦ ਤੱਕ ਮਤਲਬ ਕਿ ਲੰਮੀ ਪਰੋਲ ਦਿੱਤੀ ਸੀਗੀ ਜਿਹਦੀ ਕੋਈ ਤਰੀਕ ਨਹੀਂ ਸੀ ਨਿਰਧਾਰਿਤ ਕੀਤੀ ਗਈ। ਉਹ ਬੇਲ ਸੀਗੀ ਮੇਰੇ ਖਿਆਲ ਕੋਰਟ ਵੱਲੋਂ ਡਾਇਰੈਕਟਡ ਸੀਗੀ ਉਹਨਾਂ ਦੀ ਰਿਲੀਜ਼। ਉਸ ਦੇ ਮੀਨ ਟਾਈਮ ਜਿਹੜਾ ਗੁਰਮੀਤ ਸਿੰਘ ਅਤੇ ਸ਼ਮਸ਼ੇਰ ਸਿੰਘ ਦਾ ਕੇਸ ਸੀਗਾ ਪ੍ਰੀ ਮਚੋਰ ਰਿਲੀਜ਼ ਲਈ, ਉਹ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਕੋਲੇ ਲੱਗਿਆ ਹੋਇਆ ਸੀਗਾ। ਉਹਦੀ ਐਪਲੀਕੇਸ਼ਨ ਇਹਨਾਂ ਨੇ ਮੂਵ ਕੀਤੀ ਹੋਈ ਸੀ। ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਦਾ ਐਡਮਿਨਿਸਟ੍ਰੇਟਰ ਹੈਗਾ ਗਵਰਨਰ ਪੰਜਾਬ ਮਿਸਟਰ ਪੁਰੋਹਿਤ, ਉਹਨਾਂ ਦੀ ਮਤਲਬ ਕਿ ਟੋਟਲ ਕੰਟਰੋਲ ਉਹਨਾਂ ਦਾ ਹੈਗਾ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਦੇ, ਭਾਵੇਂ ਕਿ ਜਿਹੜਾ ਓਵਰਆਲ ਕੰਟਰੋਲ ਆ ਉਹ ਮਿਨਿਸਟਰੀ ਆਫ ਹੋਮ ਅਫੇਅਰਸ ਹੈਗਾ ਦਿੱਲੀ ਦੇ ਵਿੱਚ। ਇਸ ਦੇ ਵਿੱਚ ਜਿਹੜੀ ਐਪਲੀ ਹੁਣ ਉਹਨਾਂ ਦੀ ਮੀਨ ਟਾਈਮ ਇਹ ਗੱਲ ਹੋਈ ਕਿ ਥੋੜ੍ਹਾ ਚਿਰ ਪਹਿਲੇ ਉਹਨਾਂ ਦੀ ਜਿਹੜੀ ਐਪਲੀਕੇਸ਼ਨ ਸੀਗੀ ਪ੍ਰੀ ਮਚੋਰ ਰਿਲੀਜ਼ ਦੀ, ਉਹ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੇ ਰਿਜੈਕਟ ਕਰਤੀ। ਅਤੇ ਉਹਨਾਂ ਦੇ ਰਿਜੈਕਟ ਕਰਨ ਤੋਂ ਬਾਅਦ ਫਿਰ ਕੋਰਟ ਤੋਂ ਡਾਇਰੈਕਟਿਵ ਆਏ ਵੀ ਤੁਹਾਨੂੰ ਫਲਾਨੀ ਤਰੀਕ ਨੂੰ ਹੁਣ ਸਰੈਂਡਰ ਕਰਨਾ ਪੈਣਾ ਹੈਗਾ। ਸੋ ਉਸ ਨਿਰਦੇਸ਼ਾਂ ਦੇ ਮੁਤਾਬਕ ਇਹਨਾਂ ਨੇ ਤਿੰਨ ਦੋ ਜਣਿਆਂ ਨੇ ਸਰੈਂਡਰ ਕਰਤਾ ਹੈਗਾ, ਸ਼ਮਸ਼ੇਰ ਸਿੰਘ ਅਤੇ ਗੁਰਮੀਤ ਸਿੰਘ ਨੇ। ਇਹਨਾਂ ਦੀ ਮਤਲਬ ਕਿ ਜਿਹੜੀ ਹੈ ਨਾ ਪੈਰਵਾਈ ਵਿੱਚ ਜ਼ਰੂਰ ਘਾਟ ਕਿਤੇ ਦਿਖਾਈ ਦੇ ਰਹੀ ਹੈਗੀ, ਵੀ ਜਦੋਂ ਪਤਾ ਸੀਗਾ ਕਿ ਇਹਨਾਂ ਦਾ ਕੇਸ ਜਿਹੜਾ ਹੈਗਾ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਕੋਲੇ ਲੱਗਿਆ ਹੋਇਆ ਹੈਗਾ, ਉੱਥੋਂ ਦੇ ਹੋਮ ਡਿਪਾਰਟਮੈਂਟ ਨੇ ਡਿਸਾਈਡ ਕਰਨਾ ਸੀਗਾ, ਤਾਂ ਉਦੋਂ ਇਹਨਾਂ ਨੇ ਉਸ ਤੋਂ ਉਸ ਦੌਰਾਨ ਉਸ ਪੀਰੀਅਡ ਦੇ ਦੌਰਾਨ SGPC ਦਾ ਵਫਦ ਅੰਡਰ ਦਾ ਸਟੀਵਰਡਸ਼ਿਪ ਆਫ ਪ੍ਰੈਜ਼ੀਡੈਂਟ ਹਰਜਿੰਦਰ ਸਿੰਘ ਧਾਮੀ, ਉਹ ਗਵਰਨਰ ਪੰਜਾਬ ਨੂੰ ਮਿਲੇ ਵੀ ਨੇ, ਜਿਹਦੇ 'ਚ ਉਹਨਾਂ ਨੇ ਬੰਦੀ ਸਿੱਖਾਂ ਦਾ ਇਸ਼ੂ ਜਿਹੜਾ ਸੀਗਾ ਇਨ ਹੋਲ ਉਠਾਇਆ ਸੀ। ਪਰ ਉਹਨਾਂ ਨੇ ਪਰਟੀਕੁਲਰ ਗੁਰਮੀਤ ਸਿੰਘ ਹੁਣਾਂ ਦਾ ਕੇਸ ਬਾਰੇ ਮੇਰਾ ਨਹੀਂ ਖਿਆਲ ਉਹਨਾਂ ਨੇ ਕੋਈ ਜ਼ਿਕਰ ਕੀਤਾ ਵੀ ਇਹ ਕੇਸ ਤੁਹਾਡੇ ਕੋਲੇ ਲੱਗਿਆ ਹੋਇਆ ਹੈਗਾ ਅਤੇ ਅਸੀਂ ਅਪੀਲ ਕਰਦੇ ਕਿ ਇਹਨੂੰ ਫੇਵਰੇਬਲੀ ਕੰਸਿਡਰ ਕੀਤਾ ਜਾਵੇ, ਕਿਉਂਕਿ ਇਹਨਾਂ ਨੂੰ 25 ਸਾਲ ਤੋਂ ਵੀ ਜ਼ਿਆਦਾ ਸਮਾਂ ਜੇਲ੍ਹਾਂ ਵਿੱਚ ਹੋ ਗਿਆ ਹੋਇਆ ਹੈਗਾ, ਅਤੇ ਇਹਨਾਂ ਦੇ ਜੇਲ੍ਹ ਕੰਡਕਟ ਵੀ ਕੋਈ ਉਹਦੇ 'ਚ ਵੀ ਕਿਸੇ ਤਰ੍ਹਾਂ ਦੀ ਖਾਮੀ ਨਹੀਂ ਪਾਈ ਗਈ। ਪਰ ਉਹ ਹੋਇਆ ਇਹ ਆ ਕਿ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੇ ਉਹਨਾਂ ਨੇ ਨੈਗੇਟਿਵ ਡਿਸੀਜਨ ਦਿੱਤਾ ਹੈਗਾ, ਜਿਹਦੇ ਕਰਕੇ ਇਹਨਾਂ ਨੂੰ ਦੁਬਾਰਾ ਸਰੈਂਡਰ ਕਰਨਾ ਪਿਆ ਹੈਗਾ, ਅਤੇ ਹੁਣ ਉਹ ਦੁਬਾਰਾ ਬੜੇਲ ਜੇਲ੍ਹ ਦੇ ਵਿੱਚ ਹੈਗੇ ਆ, ਅਤੇ ਹੁਣ ਉਹਨਾਂ ਦਾ ਫਿਊਚਰ ਬੜਾ ਅਨਸਰਟਨ ਹੈਗਾ ਵੀ ਹੁਣ ਮੁੜ ਕੇ ਕਦੋਂ ਰਿਲੀਜ਼ 'ਚ ਕਦੀ ਮਿਲੂਗੀ ਕਿ ਨਹੀਂ, ਕਿਉਂਕਿ ਬੰਦੀ ਸਿੱਖਾਂ ਬਾਰੇ ਰੌਲਾ ਬਹੁਤ ਪੈ ਰਿਹਾ ਹੈਗਾ। ਪਰ ਮੈਂ ਸੋਚਦਾ ਵੀ ਜਿਸ ਤਰ੍ਹਾਂ ਦੀ ਪੁਆਇੰਟਡ ਕਾਰਵਾਈ ਹੋਣੀ ਚਾਹੀਦੀ ਹੈਗੀ ਆ, ਉਸ ਤਰ੍ਹਾਂ ਦੀ ਕਾਰਵਾਈ ਕਿਤੇ ਨਾ ਕਿਤੇ ਆਪਾਂ ਨੂੰ ਲੱਗ ਰਿਹਾ ਕਿ ਨਹੀਂ, ਉਹ ਡਾਇਰੈਕਸ਼ਨਲੈਸ ਹੈਗੀ ਹੈ ਜਿਹੜੀ ਕਾਰਵਾਈ, ਨਾ ਤਾਂ ਜੁਆਇੰਟਲੀ ਕੋਈ ਇਕੱਠਾ ਚੱਲਿਆ ਜਾ ਰਿਹਾ ਹੈਗਾ ਸਾਰੇ। ਹੁਣ ਜਿਵੇਂ ਕੌਮੀ ਇਨਸਾਫ ਮੋਰਚਾ ਵਾਲਿਆਂ ਦਾ ਆਪਣਾ ਏਜੰਡਾ ਹੈਗਾ ਅਤੇ SGPC ਆਪਣੇ ਏਜੰਡੇ ਥੱਲੇ ਕੰਮ ਕਰ ਰਹੀ ਹੈਗੀ ਆ, ਕਿਉਂਕਿ ਮੈਂ ਅੱਜ ਸਵੇਰੇ ਪੜ੍ਹ ਰਿਹਾ ਸੀ ਹਿੰਦੂ ਅਖਬਾਰ ਦੇ ਵਿੱਚ, ਉਹਦੇ 'ਚ ਖਬਰ ਆਈ ਅਰਨ ਗਵਾਲੀ ਬਾਰੇ। ਅਰਨ ਗਵਾਲੀ ਇੱਕ ਨੋਟੋਰੀਅਸ ਗੈਂਗਸਟਰ ਟਰਨਡ ਪੋਲੀਟੀਸ਼ੀਅਨ ਹੈਗਾ ਬੰਬੇ ਦਾ, ਉਹਨੂੰ ਜਿਹੜਾ ਆਰਗੇਨਾਈਜ਼ਡ ਕ੍ਰਾਈਮ ਐਕਟ ਦੇ ਥੱਲੇ ਉਹਨੂੰ ਲਾਈਫ ਸੈਂਟੈਂਸ ਹੋਈ ਹੋਈ ਸੀਗੀ, ਤੇ ਉਹ ਮੈਨੂੰ ਨਹੀਂ ਪਤਾ ਵੀ ਲਾਈਫ ਤੇ ਲਾਈਫ ਸੀ ਜਾਂ ਕੀ ਸੀਗਾ। ਉਹਨੂੰ ਕੱਲ ਬੰਬੇ ਹਾਈ ਕੋਰਟ ਨੇ ਰਿਪਰੀਵ ਦਿੱਤੀ ਹੈਗੀ ਆ ਤੇ ਉਹਦੀ ਸੈਂਟੈਂਸ ਜਿਹੜੀ ਆ ਰਿਵੋਕ ਕਰਤੀ ਹੈਗੀ ਆ ਤੇ ਉਹਨੂੰ ਰਿਲੀਜ਼ ਕਰਨ ਦੇ ਆਰਡਰ ਦਿੱਤੇ ਗਏ ਨੇ, ਇਹ ਬੰਬੇ ਹਾਈ ਕੋਰਟ ਵੱਲੋਂ ਆ। ਮੇਰੇ ਖਿਆਲ ਜਿਹੜੇ ਇਦਾਂ ਦੀਆਂ ਰਿਲੀਸਿਸ ਨੇ ਜਾਂ ਇਹਦੇ ਮੁਤਲਕ ਜਿਹੜੇ ਮੈਟਰ ਕੋਰਟਾਂ 'ਚ ਨੇ ਤੇ ਕਿਸ ਤਰ੍ਹਾਂ ਉਹ ਪ੍ਰੋਸੀਡ ਕੀਤੇ ਜਾ ਰਹੇ ਆ ਜਾਂ ਉਹਨਾਂ ਦੀ ਪੈਰਵਾਈ ਕਿਸ ਤਰ੍ਹਾਂ ਹੋ ਰਹੀ, ਉਹ ਜ਼ਰੂਰ ਸਟੱਡੀ ਕਰਨੇ ਚਾਹੀਦੇ ਨੇ ਕਿ ਜੇ ਉਹਨਾਂ ਨੂੰ ਅਰਨ ਗਵਾਲੀ ਹੁਣਾਂ ਨੂੰ ਮਿਲ ਸਕਦੀ ਹੈਗੀ ਆ, ਕਿਸੇ ਕਾਨੂੰਨ ਤਹਿਤ ਹੀ ਉਹਨੂੰ ਰਿਲੀਫ ਮਿਲੀ ਆ ਨਾ,
ਤੇ ਉਹ ਫਿਰ ਇਹਨਾਂ ਆਪਣੇ ਨਾਲ ਕਿਵੇਂ ਨਹੀਂ ਰਿਲੇਟ ਕੀਤਾ ਜਾ ਸਕਦਾ ਉਹ ਕੁਕੀ ਜੀ, ਇਸ਼ੂ ਚ। ਤੁਸੀਂ ਬਹੁਤ ਅੱਛਾ ਇਸ਼ੂ, ਬਹੁਤ ਅੱਛੀ ਗੱਲ ਕਹੀ ਤੁਸੀਂ, ਕਿਹਾ ਵੀ ਕਿ ਵੱਡੇ ਤੌਰ ਤੇ ਐਸਜੀਪੀਸੀ ਗਵਰਨਰ ਸਾਹਿਬ ਦੇ ਕੋਲ ਗਈ ਆ ਸਾਰੇ ਬੰਦੀ ਸਿੰਘਾਂ ਦਾ ਮੁੱਦਾ ਲੈ ਕੇ। ਸੋ ਕੀ ਤੁਸੀਂ ਇੰਡੀਕੇਟ ਕਰ ਰਹੇ ਹੋ ਕਿ ਇਹਨੂੰ ਕੰਪ੍ਰੀਹੈਂਸਿਵ ਲੈਵਲ ਤੇ ਐਡਾ ਵੱਡਾ ਵਿਸਥਾਰ ਦੇ ਵਿੱਚ ਇੱਕ ਮੈਕਰੋ ਲੈਵਲ ਦੇ ਉੱਤੇ ਬੰਦੀ ਸਿੰਘਾਂ ਦੀ ਗੱਲ ਕਰਨ ਨਾਲੋਂ ਕੱਲੇ ਕੱਲੇ ਬੰਦੀ ਸਿੰਘ ਦਾ ਕੇਸ ਐਸਜੀਪੀਸੀ ਨੂੰ ਹੈਂਡਲ ਕਰਨਾ ਚਾਹੀਦਾ ਤੇ ਉਹਦੇ ਵਿੱਚ ਆਪਣੀ ਕਾਰਵਾਈ ਐਫਰਟ ਪਾਉਣੀ ਚਾਹੀਦੀ? ਬਿਲਕੁਲ, ਪਰਟੀਕੁਲਰ ਕੇਸ ਹੈਂਡਲ ਕਰਨਾ ਚਾਹੀਦਾ, ਕਿਸੇ ਦੀ ਕਿੰਨੀ ਸ਼ਮੂਲੀਅਤ ਹੈਗੀ ਆ ਬੇਅੰਤ ਸਿੰਘ ਅਸੈਸੀਨੇਸ਼ਨ ਕੇਸ ਦੇ ਵਿੱਚ, ਉਸ ਕੀ ਉਸ ਪਾਰ ਦੇ ਨਾਲ ਉਹ ਬੰਦੇ ਨੂੰ ਉਨੀ ਸਜ਼ਾ ਹੋਈ ਹੋਣੀ ਚਾਹੀਦੀ ਆ ਜਾਂ ਨਹੀਂ ਹੋਣੀ ਚਾਹੀਦੀ। ਜੇ ਮਤਲਬ ਕਿ ਹੁਣ ਇਹਨਾਂ ਨੇ 25-25 ਸਾਲ ਕੱਟ ਲਏ ਹੋਏ, ਈਵਨ ਸੁਪਰੀਮ ਕੋਰਟ ਦੀਆਂ ਡਾਇਰੈਕਸ਼ਨਸ ਨੇ ਵੀ ਜਿਨ੍ਹਾਂ ਨੂੰ 20 ਸਾਲ ਤੋਂ ਉੱਤੇ ਹੋ ਗਏ ਹੋਏ ਨੇ ਉਹਨਾਂ ਦੇ ਕੇਸਾਂ ਨੂੰ ਰੀਕਨਸਿਡਰ ਕੀਤਾ ਜਾਵੇ, ਤੇ ਫਿਰ ਇਹ ਇੱਥੇ ਆ ਕੇ ਕਿਉਂ ਨਹੀਂ ਲਾਗੂ ਹੋ ਰਹੀਆਂ ਉਹਨਾਂ ਦੇ ਜਿਹੜੀਆਂ ਗਾਈਡਲਾਈਨਸ ਨੇ, ਜਾਂ ਉਹ ਗਾਈਡਲਾਈਨਸ ਨੂੰ ਆਧਾਰ ਬਣਾ ਕੇ ਕਿਉਂ ਨਹੀਂ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੂੰ ਮੂਵ ਕੀਤਾ ਜਾ ਰਿਹਾ ਦੁਬਾਰਾ, ਵੀ ਇਹਨਾਂ ਨੂੰ ਇੰਨੇ ਚੰਮੇ ਚਿਰ ਬਾਅਦ ਔਨ ਗੁੱਡ ਕੰਡਕਟ ਕਿਉਂ ਨਹੀਂ ਛੱਡਿਆ ਜਾ ਰਿਹਾ। ਮਤਲਬ ਇਹਦੇ ਵਿੱਚ ਕੇਸ ਬਾਏ ਕੇਸ ਸਟੱਡੀ ਕਰਨੀ ਚਾਹੀਦੀ ਹੈਗੀ ਆ ਵੀ ਕਿਸ ਕਿਹਦਾ ਕਿੰਨਾ ਰੋਲ ਹੈਗਾ, ਵੀ ਵਾਕਈ ਉਹਨੂੰ ਉਸ ਰੋਲ ਮੁਤਾਬਕ ਇੰਨੀ ਸਜ਼ਾ ਉਹਦੇ ਬਣਦੀ ਵੀ ਹੈਗੀ ਹੈ ਕਿ ਨਹੀਂ। ਮਤਲਬ ਇਹ ਚੀਜ਼ਾਂ ਮੇਰਾ ਖਿਆਲ ਕਿਤੇ ਨਾ ਕਿਤੇ ਲੈਕਿੰਗ ਹੈਗੀਆਂ ਨੇ, ਕਿਉਂਕਿ ਮੈਂ ਤਾਂ ਲੀਗਲ ਪ੍ਰੋਸੀਡਿੰਗ 'ਚ ਇਹਨਾਂ ਦੇ ਇਨਵੋਲਵ ਨਹੀਂ ਹੈਗਾ, ਪਰ ਮੈਨੂੰ ਮੈਂ ਆਪ ਐਂ ਰਿਹਾ ਹੋਇਆ, ਮੈਨੂੰ ਤਾਂ ਪਤਾ ਹੈਗਾ ਵੀ ਇਹ ਇੱਕ ਪਰਟੀਕੁਲਰ ਕੇਸ ਦੀ ਹਫ ਦੀ ਡਿਫਰੈਂਟ ਸਟੱਡੀ ਹੁੰਦੀ ਹੈਗੀ ਆ ਜੀ। ਉਹ ਕਿਸ ਤਰ੍ਹਾਂ ਹੁੰਦਾ ਹੈ ਕਿ ਮੈਨੂੰ ਵੀ ਗਵਰਨਮੈਂਟ ਆਫ ਦਿੱਲੀ ਨੇ ਮੈਨੂੰ ਵੀ ਤਾਂ ਇਹੀ ਪ੍ਰੀ ਮਚੋਰ ਰਿਲੀਜ਼ ਦਿੱਤੀ ਹੈ ਨਾ ਕਿ ਮੇਰੀ ਕੱਟੀ ਤੇ ਮੈਨੂੰ ਛੱਡਿਆ, ਵੀ ਜਿੰਨੀ ਮੈਂ ਸਜ਼ਾ ਭੁਗਤ ਲਈ ਸੀ 18 ਸਾਲ, ਉਸ ਤੋਂ ਬਾਅਦ ਮੇਰੀ ਰਿਲੀਜ਼ ਹੋਈ ਹੈਗੀ ਆ, ਤੇ ਉਦੋਂ ਬਾਅਦ 3-3 ਸਾਲ ਪਰੋਲ ਪੀਰੀਅਡ ਹੁੰਦਾ ਹੈਗਾ, ਫਿਰ ਤੁਹਾਡੀ ਪੱਕੀ ਰਿਹਾਈ ਹੋ ਜਾਂਦੀ ਆ। ਔਰ ਜਦੋਂ ਆਪਾਂ ਭਾਈ ਗੁਰਮੀਤ ਸਿੰਘ ਹੁਣਾਂ ਦਾ ਪਟਿਆਲੇ ਤੋਂ ਉਹਨਾਂ ਦਾ ਦੇਖਿਆ ਪਿੱਛੇ ਜੇ, ਉਹਨਾਂ ਨੇ ਪਿਛਲੇ ਸਾਲ ਦੀ ਗੱਲ ਹੈ ਜੀ, ਉਹਨਾਂ ਨੇ ਆਪਣਾ ਇੱਕ ਰਿਕਸ਼ਾ ਪਾਇਆ ਹੋਇਆ ਹੈਗਾ ਜਿਹੜਾ ਇਲੈਕਟ੍ਰੀਕਲ ਰਿਕਸ਼ਾ ਹੈਗਾ, ਉਹ ਚਲਾਉਂਦੇ ਨੇ, ਆਪਣੀ ਮਿਹਨਤ ਕਰਦੇ ਨੇ, ਕਿਸੇ ਤੋਂ ਵੀ ਉਹ ਡਿਮਾਂਡ ਨਹੀਂ ਕਰਦੇ ਕਿ ਮੈਂ ਕੌਮ ਲਈ ਕੋਈ ਕੰਮ ਕੀਤਾ ਤਾਂ ਮੈਨੂੰ ਇੰਨਾ ਪੈਸਾ ਆਉਣਾ ਚਾਹੀਦਾ ਤੇ ਮੈਂ ਬੈਠ ਕੇ ਰੋਟੀ ਖਾਵਾਂ। ਉਹ ਆਪਣੀ ਮਿਹਨਤ ਕਰਕੇ ਆਪਣਾ ਘਰ ਚਲਾ ਰਹੇ ਨੇ, ਉਹਨਾਂ ਦੀ ਮਦਰ ਉਹਨਾਂ ਦੇ ਨਾਲ ਨੇ। ਸੋ ਮੈਂ ਇਹਦੇ ਨਾਲ ਹੀ ਇੱਕ ਸਵਾਲ ਸ਼੍ਰੋਮਣੀ ਅਕਾਲੀ ਦਲ ਨਾਲ ਜੁੜਿਆ ਵੀ ਲੈ ਕੇ ਆਉਣਾ ਚਾਹੁੰਦੀ, ਕਿਉਂਕਿ ਤੁਸੀਂ ਕਿਹਾ ਵੀ ਇਹ ਚੰਡੀਗੜ੍ਹ ਦੀ ਐਡਮਿਨਿਸਟ੍ਰੇਸ਼ਨ ਜਿਹਦੇ ਵਿੱਚ ਗਵਰਨਰ ਪ੍ਰਭਾਰੀ ਨੇ, ਉਹਨਾਂ ਦੀ ਪ੍ਰਧਾਨਗੀ ਹੈ, ਤੇ ਗਵਰਨਰ ਦੇ ਕੋਲ ਸ਼੍ਰੋਮਣੀ ਅਕਾਲੀ ਦਲ ਜੋ ਪੰਜਾਬ ਬਚਾਓ ਯਾਤਰਾ 'ਚ ਲੱਗੇ ਹੋਏ ਨੇ, ਔਰ ਇਸੇ ਯਾਤਰਾ ਦੇ ਦੌਰਾਨ ਉਹਨਾਂ ਨੇ ਕਿਹਾ ਵੀ ਅਸੀਂ ਆਪਣੇ ਅਸੂਲ ਬਦਲ ਲਏ ਨੇ, ਹੁਣ ਅਸੀਂ ਪੰਥਕ ਅਸੂਲਾਂ ਵਾਲੇ ਹਾਂ, ਤਾਂ ਉਹਨਾਂ ਦੀ ਕੀ ਕਾਰਵਾਈ ਆਈਡੀਅਲੀ ਹੋਣੀ ਚਾਹੀਦੀ ਸੀਗੀ? ਨਹੀਂ ਹੋਣੀ ਚਾਹੀਦੀ ਹੈ ਮੇਰੇ ਖਿਆਲ, ਕਿਉਂ ਨਹੀਂ, ਜਦੋਂ ਭਾਰਤੀ ਜਨਤਾ ਪਾਰਟੀ ਵਾਲੇ ਇਹਨਾਂ ਨੂੰ ਡਿਫਰੈਂਟ ਇਸ਼ੂਸ ਤੇ ਇਹਨਾਂ ਦੀ ਸਪੋਰਟ ਮੰਗਦੇ ਨੇ, ਜਿਵੇਂ ਚੰਡੀਗੜ੍ਹ ਦੀ ਮੇਅਰ ਦੀ ਇਲੈਕਸ਼ਨ ਵੇਲੇ ਸੀਗਾ ਵੀ ਜਿਹੜਾ ਇਹਨਾਂ ਦਾ ਇੱਕੋ ਇੱਕ ਸੀਗਾ ਮੈਂਬਰ ਉੱਥੇ ਦਾ ਮਿਊਂਸੀਪਲ ਕਾਰਪੋਰੇਸ਼ਨ ਦਾ, ਉਹਨੇ ਭਾਰਤੀ ਜਨਤਾ ਪਾਰਟੀ ਦੇ ਹੱਕ 'ਚ ਵੋਟ ਪਾਈ ਹੈਗੀ ਆ, ਅਤੇ ਉਹ ਕਿਸੇ ਅੰਡਰਸਟੈਂਡਿੰਗ ਥੱਲੇ ਪਾਈ ਹੋਊਗੀ ਨਾ। ਜਦੋਂ ਇੱਦਾਂ ਦੇ ਇਸੇ ਤਰ੍ਹਾਂ ਜਦੋਂ ਪ੍ਰੈਜੀਡੈਂਟ ਦੀ ਇਲੈਕਸ਼ਨ ਹੋਈ ਸੀ ਇੰਡੀਆ ਦੇ, ਉਦੋਂ ਵੀ ਤਾਂ ਇਹਨਾਂ ਤੋਂ ਪਬਲਿਕਲੀ ਸਪੋਰਟ ਮੰਗੀ ਗਈ ਸੀ ਅਕਾਲੀ ਦਲ ਤੋਂ, ਅਕਾਲੀ ਦਲ ਦੇ ਪ੍ਰਧਾਨ ਸਰ ਸੁਖਬੀਰ ਸਿੰਘ ਬਾਦਲ, ਜੇਪੀ ਨੱਡਾ ਜੋ ਕਿ ਭਾਰਤੀ ਜਨਤਾ ਪਾਰਟੀ ਦੇ ਪ੍ਰੈਜੀਡੈਂਟ ਨੇ, ਅਤੇ ਜਿਹੜੀ ਉਹਨਾਂ ਵੱਲੋਂ ਨਿਓਮਿਨੀ ਸੀਗੇ ਪ੍ਰੈਜੀਡੈਂਟ ਲਈ, ਉਹਨਾਂ ਨੂੰ ਚੰਡੀਗੜ੍ਹ 'ਚ ਇਹ ਮਿਲੇ ਹੈਗੇ ਆ, ਅਤੇ ਉਦੋਂ ਇਹ ਇਸ਼ੂ ਕਿਉਂ ਨਹੀਂ ਇਨ ਲੀਓ ਆਫ ਦੈਟ ਉਠਾਏ ਜਾਂਦੇ ਕਿ ਜੀ ਸਾਡੇ ਵੀ ਜਿਹੜੇ ਕੇਸ ਪੈਂਡਿੰਗ ਨੇ ਉਹਨਾਂ 'ਤੇ ਵੀ ਤਾਂ ਕੋਈ ਪੋਜ਼ਿਟਿਵਲੀ ਕੋਈ ਡਿਸੀਜ਼ਨ ਲਏ ਜਾਣ ਗਵਰਨਮੈਂਟ ਆਫ ਇੰਡੀਆ ਵੱਲੋਂ। ਉਹ ਜਾਂ ਤਾਂ ਇਹ ਉਦੋਂ ਕੋਈ ਕਿਤੇ ਅਖਬਾਰਾਂ 'ਚ ਨਹੀਂ ਆਇਆ ਵੀ ਇਹਨਾਂ ਨੇ ਕੋਈ ਕਿਸੇ ਤਰ੍ਹਾਂ ਦੀ ਕੰਡੀਸ਼ਨ ਲਾਈ ਹੋਵੇ ਸਪੋਰਟ ਦੇਣ ਦੇ ਵਿੱਚ,
ਨਾ ਇਹ ਕੋਈ, ਮੈਂ ਉਹੀ ਕਹਿ ਰਿਹਾ ਨਾ ਵੀ ਇਹਦੀ ਜਿਹੜੇ ਹੈਗੀ ਆ ਡਾਇਰੈਕਸ਼ਨਲੈਸ ਐਫਰਟਸ ਹੈਗੀਆਂ ਨੇ, ਜਦ ਤੱਕ ਇਹ ਪਰਟੀਕੁਲਰਲੀ ਡਾਇਰੈਕਟਡ ਐਫਰਟਸ ਨਹੀਂ ਹੋਣਗੀਆਂ ਇਹ ਇਸ਼ੂ ਨੂੰ ਰਿਜ਼ੋਲਵ ਕਰਨਾ ਬਹੁਤ ਔਖਾ ਹੈਗਾ। ਸਰ ਕੁਕੀ ਜੀ, ਇੱਕ ਅਗਲਾ ਸਵਾਲ ਇਸੇ ਹੀ ਇੱਕ ਤਰ੍ਹਾਂ ਦੇ ਨਾਲ ਸਿੱਖ ਪੋਲਿਟਿਕਸ ਦੇ ਨਾਲ ਹੀ ਜੋ ਪਾਸਟ ਦੀ ਰਹੀ ਹੈ ਉਹਦੇ ਨਾਲ ਜੁੜਿਆ ਹੋਇਆ ਹੈਗਾ। ਬਲਾਚੌਰ ਦੇ ਨੇੜੇ ਇੱਕ ਵਿਅਕਤੀ ਦਾ ਕਤਲ ਕਰ ਦਿੱਤਾ ਜਾਂਦਾ, ਉਹ ਕਾਰ ਦੇ ਵਿੱਚ ਜਾ ਰਿਹਾ ਹੁੰਦਾ ਉਹਦੇ ਪਰਿਵਾਰ ਦੇ ਹੋਰ ਜੀ ਨਾਲ ਨੇ। ਇਹ ਜਿਹੜਾ ਕਤਲ ਹੈ ਗੈਂਗਸਟਰਸ ਵੱਲੋਂ ਕੀਤਾ ਜਾਂਦਾ ਔਰ ਇਹ ਬੰਦੇ ਦੀ ਜੋ ਪਹਿਚਾਣ ਬਾਹਰ ਆਉਂਦੀ ਹੈ ਇਹਨੂੰ ਰਤਨਦੀਪ ਸਿੰਘ ਕਿਹਾ ਜਾਂਦਾ ਹੈ ਤੇ ਇਹ ਐਕਸ ਮਿਲੀਟੈਂਟ 1990 98 99 ਇਸ ਦੌਰ ਦਾ ਐਕਸ ਮਿਲੀਟੈਂਟ ਸੀ, ਪਾਕਿਸਤਾਨ 'ਚ ਰਹਿ ਕੇ ਆਇਆ ਹੋਇਆ ਸੀ। ਉਹਨੂੰ ਮਾਰ ਦਿੱਤਾ ਜਾਂਦਾ ਅੱਜ ਦੇ ਸਮੇਂ 'ਚ ਗੈਂਗਸਟਰਸ ਵੱਲੋਂ। ਹੁਣ ਇਹ ਜਿਹੜਾ ਹੈਗਾ ਇਹਦੇ ਨਾਲ ਹੀ ਇੱਕ ਪੈਰਲਰ ਨਿਊਜ਼ ਇਹ ਵੀ ਆਉਂਦੀ ਹੈ ਜੀ ਦ ਗਾਰਜੀਅਨ ਅਖਬਾਰ ਵੱਲੋਂ, ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਪਾਕਿਸਤਾਨ ਦੇ ਵਿੱਚ ਭਾਰਤੀ ਜਿਹੜੀਆਂ ਖੁਫੀਆ ਏਜੰਸੀਆਂ ਨੇ ਉਹ ਕੋਵਰਟ ਆਪਰੇਸ਼ਨ ਦਾ ਮਤਲਬ ਕਿ ਸੀਕ੍ਰੇਟ ਮਿਸ਼ਨ ਦੇ ਉੱਤੇ ਨੇ ਤੇ ਜਿਹੜੇ ਵੀ ਇੰਡੀਆ ਦੇ ਖਿਲਾਫ਼ ਡਿਸਲਾਈਕਿੰਗ ਰੱਖਦੇ ਨੇ, ਹੋਸਟਾਈਲ ਨੇਚਰ ਦੇ ਨੇ, ਉਹਨਾਂ ਕਾਰਕੁਨਾਂ ਨੂੰ ਮਾਰਿਆ ਜਾ ਰਿਹਾ ਹੈਗਾ ਸੀਕ੍ਰੇਟ ਆਪਰੇਸ਼ਨ ਦੇ ਰੂਪ ਦੇ ਵਿੱਚ। ਆਪਾਂ ਕੈਨੇਡਾ ਦੇ ਵਿੱਚ ਵੀ ਆਪਾਂ ਦੇਖਿਆ ਜੀ ਜਸਟਿਨ ਟਰੂਡੋ ਵੱਲੋਂ ਜਿਸ ਤਰ੍ਹਾਂ ਦੀਆਂ ਐਲੀਗੇਸ਼ਨਸ ਲੱਗੀਆਂ ਤੇ ਅਮਰੀਕਾ ਦੇ ਵਿੱਚ ਵੀ ਗੁਰਪਤਵੰਤ ਸਿੰਘ ਪੰਨੂ ਨੂੰ ਮਾਰਨ ਦੀ ਕੋਸ਼ਿਸ਼ ਵਾਲਾ ਜਿਹੜਾ ਕੇਸ ਹੈਗਾ। ਸੋ ਹੁਣ ਇਹਨੂੰ ਆਪਾਂ ਕਿਵੇਂ ਦੇਖੀਏ ਜੀ? ਮੇਰੀ ਕਨਫਿਊਜ਼ਨ ਇਹਦੇ ਵਿੱਚ ਇਹ ਹੈਗੀ ਹੈ ਕਿ ਅਗਰ ਉਹ ਰਤਨਦੀਪ ਸਿੰਘ ਜਿਹਨੂੰ ਮਾਰਿਆ ਗਿਆ ਉਹਨੂੰ ਮਾਰਨ ਦਾ ਕਾਰਨ ਇਹ ਦੱਸਿਆ ਗਿਆ ਕਿ ਮੁਖਬਰੀ ਕੀਤੀ ਸੀ ਉਹਨੇ ਪਰਮਜੀਤ ਸਿੰਘ ਪੰਜਵੜ ਦੀ ਜਿਹੜਾ ਪਾਕਿਸਤਾਨ ਦੇ ਵਿੱਚ ਸੀਗਾ, ਇਸ ਕਰਕੇ ਉਹਨੂੰ ਮਾਰ ਦਿੱਤਾ ਗਿਆ ਗੈਂਗਸਟਰਸ ਦੀ ਮਦਦ ਦੇ ਨਾਲ। ਔਰ ਦੂਸਰੇ ਪਾਸੇ ਕੁਛ ਲੋਕ ਸਿੱਖ ਸਫਾਂ ਦੇ ਵਿੱਚ ਹੀ ਸੋਸ਼ਲ ਮੀਡੀਆ ਦੇ ਉੱਤੇ ਯੂਟਿਊਬ ਤੇ ਉਹਨਾਂ ਦੀਆਂ ਵੀਡੀਓਜ਼ ਦੇਖੀਆਂ ਜੋ ਇਸ ਜਿਹਨੂੰ ਮਾਰਿਆ ਗਿਆ ਰਤਨਦੀਪ ਇਹਨੂੰ ਭਾਈ ਹੋ ਕੇ ਸੰਬੋਧਨ ਕਰਦੇ ਨੇ। ਉਹਨਾਂ ਨੂੰ ਇੱਕ ਤਰ੍ਹਾਂ ਦਾ ਸੋਗ ਹੈ ਕਿ ਭਾਈ ਸਾਹਿਬ ਨੂੰ ਮਾਰ ਦਿੱਤਾ ਗਿਆ। ਸਭ ਸਿੱਖ ਚਿਹਰੇ ਨੇ, ਸਿੱਖ ਚਿਹਰੇ ਇਹਦੇ ਵਿਚਲੀਆਂ ਅਲੱਗ ਅਲੱਗ ਧਿਰਾਂ ਤੇ ਇੰਡੀਅਨ ਏਜੰਸੀਜ਼, ਇਹ ਪੂਰੀ ਕਾਰਵਾਈ ਨੂੰ ਤੁਸੀਂ ਕਿਵੇਂ ਓਬਜ਼ਰਵ ਕੀਤਾ, ਕੀ ਐਨਾਲਿਸਿਸ ਹੈ? ਇੱਦਾਂ ਨਾ ਜਿਹੜੇ ਇਹਦਾ ਤੁਸੀਂ ਪਹਿਲੇ ਬਲਾਚੌਰ ਦਾ ਜਿਹੜਾ ਇੰਸੀਡੈਂਟ ਹੋਇਆ ਜਿਹ 'ਚ ਰਤਨਦੀਪ ਸਿੰਘ ਮਾਰਿਆ ਗਿਆ ਹੈ, ਟਾਰਗੇਟਡ ਕਿਲਿੰਗ ਸੀਗੀ ਉਹਦੇ ਫਿਰ ਬਾਅਦ 'ਚ ਕਿਸੇ ਨੇ ਜ਼ਿੰਮੇਵਾਰੀ ਵੀ ਲਈ ਹੈਗੀ ਬੰਦੇ ਨੇ, ਅਤੇ ਉਹਦਾ ਕਾਰਨ ਇਹ ਦੱਸਿਆ ਗਿਆ ਹੈਗਾ ਕਿ ਵੀ ਇਸਨੇ ਕਿਤੇ ਜਿਹੜੀ ਪਰਮਜੀਤ ਸਿੰਘ ਪੰਜਵੜ ਦੀ ਅਸੈਸੀਨੇਸ਼ਨ ਹੋਈ ਆ ਪਾਕਿਸਤਾਨ ਦੇ ਵਿੱਚ ਪਿਛਲੇ ਸਮੇਂ 'ਚ, ਉਹਦੇ ਵਿੱਚ ਇਹਦਾ ਕਿਤੇ ਨਾ ਕਿਤੇ ਕੋਈ ਲਿੰਕ ਜੁੜਦਾ ਹੈਗਾ। ਹੁਣ ਮੈਂ ਤਾਂ ਇਹਨਾਂ ਨੂੰ ਜਾਣਦਾ ਨੀਗਾ ਰਤਨਦੀਪ ਹੁਣ ਕੌਣ ਬੰਦੇ ਨੇ, ਪਰ ਜਿਸ ਤਰ੍ਹਾਂ ਦੱਸਦੇ ਆ ਵੀ ਇੰਨੇ ਚਿਰ ਦੇ ਐਕਟਿਵ ਰਹੇ ਆ, ਫਿਰ ਪਾਕਿਸਤਾਨ ਲੰਮਾ ਚਿਰ ਰਹੇ ਹੈਗੇ ਆ, ਅਤੇ ਇਹਨਾਂ 'ਤੇ ਇੰਨੇ ਕੇਸ ਸੀਗੇ, ਉਹ ਕੇਸਾਂ 'ਚੋਂ ਇਹ ਬਾਹਰ ਆਇਆ ਹੋਇਆ ਸੀਗਾ, ਉਹ ਕੀ ਪ੍ਰਕਿਰਿਆ ਹੈਗੀ ਕਿਸ ਤਰ੍ਹਾਂ ਹੈਗੀ, ਮੈਂ ਕੋਈ ਕਦੀ ਇਹਦੇ ਬਾਰੇ ਬਹੁਤਾ ਪੜ੍ਹਿਆ ਨੀਗਾ, ਨਾ ਮੈਂ ਕੋਈ ਕਿਤੇ ਹਾਈਲਾਈਟ ਇਹ ਚੀਜ਼ ਹੁੰਦੀ ਦੇਖੀ ਹੈਗੀ। ਹੁਣ ਮੈਂ ਜ਼ਰੂਰ ਉਹਦੀਆਂ ਪੋਸਟ ਵਗੈਰਾ ਦੇਖੀਆਂ ਨੇ ਵੀ ਉਹ ਰੈਗੂਲਰਲੀ ਪੋਸਟ ਕਰ ਰਿਹਾ ਸੀ, ਉਹਨੇ ਕੋਈ ਆਪਣਾ ਚੈਨਲ ਵੀ ਬਣਾਇਆ ਹੋਇਆ ਸੀਗਾ ਜਿਹਦੇ 'ਚੋਂ ਆਪਣੀਆਂ ਕਲੈਰੀਫਿਕੇਸ਼ਨਸ ਦੇ ਰਿਹਾ ਸੀ ਜਾਂ ਆਪਣੇ ਜਿਹੜੇ ਉਹਦੇ ਐਕਸਪੀਰੀਅੰਸ ਆ ਉਹਨਾਂ ਬਾਰੇ ਗੱਲ ਕਰ ਰਿਹਾ ਸੀਗਾ, ਪਰ ਮਤਲਬ ਕਿ ਮੈਨੂੰ ਕਿਤੇ ਵੀ ਉਹ ਕਲੈਕਟ ਨਹੀਂ ਕੀਤਾ ਵੀ ਕੋਈ ਇੱਦਾਂ ਦੀ ਗੱਲ ਹੋ ਸਕਦੀ ਹੈ ਕਿ ਬੰਦੇ ਨੂੰ ਮਾਰ ਦਿੱਤਾ ਜਾਵੇ। ਜਿਹੜੀ ਤੁਸੀਂ ਦੂਸਰੀ ਕੋਵਿਡ ਓਪਰੇਸ਼ਨਸ ਦੀ ਗੱਲ ਕੀਤੀ ਹੈ ਨਾ, ਉਹ ਗਾਰਡੀਅਨ ਪੇਪਰ ਹੈਗਾ ਲੰਡਨ ਦਾ ਇੰਗਲੈਂਡ ਦੇ ਵਿੱਚ, ਉਹਦੇ ਵਿੱਚ ਕਾਫੀ ਇੱਕ ਡਿਟੇਲਡ ਰਿਪੋਰਟ ਬਣੀ ਹੈਗੀ ਪਿਛਲੇ ਇੱਕ ਦੋ ਦਿਨਾਂ ਦੇ ਵਿੱਚ, ਅਤੇ ਉਹ ਮੈਂ ਰਿਪੋਰਟ ਦੇਖੀ ਵੀ ਆ, ਕਿਉਂਕਿ ਜਦੋਂ ਪ੍ਰਾਈਮ ਮਿਨਿਸਟਰ ਟਰੂਡੋ ਨੇ ਕੈਨੇਡੀਅਨ ਪਾਰਲੀਮੈਂਟ ਵਿੱਚ ਇਹ ਗੱਲ ਕੀਤੀ ਸੀ ਵੀ ਜਿਹੜਾ ਹਰਦੀਪ ਸਿੰਘ ਨਿੱਜਰ ਆ ਉਹਦੀ ਟਾਰਗੇਟਡ ਕਿਲਿੰਗ ਦੇ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਇੰਡੀਅਨ ਏਜੰਸੀਜ਼ ਦਾ ਰੋਲ ਹੈਗਾ, ਅਤੇ ਜਿਹਦੇ ਬਾਰੇ ਕੈਨੇਡਾ ਬਹੁਤ ਲੰਮੇ ਚਿਰ ਤੋਂ ਇੰਡੀਆ ਤੋਂ ਸਹਿਯੋਗ ਮੰਗ ਵੀ ਰਿਹਾ ਇਨ ਇਨਵੈਸਟੀਗੇਸ਼ਨ।
ਕਰਕੇ ਇੰਡੀਆ ਵੱਲੋਂ ਕੋਈ ਇਸ ਤਰ੍ਹਾਂ ਦਾ ਹਜੇ ਪੋਜ਼ਿਟਿਵ ਰਿਸਪੌਂਸ ਨਹੀਂ ਦਿੱਤਾ ਗਿਆ। ਪਰ ਉਸ ਦੇ ਨਾਲ ਹੀ ਜਦੋਂ ਅਮੈਰੀਕਾ ਵਿੱਚ ਨਵਾਂ ਪਲੌਟ ਆਉਂਦਾ ਹੈਗਾ ਕਿ ਉੱਥੇ ਵੀ ਇੱਕ ਸਿੱਖ ਜਿਹੜਾ ਲੀਡਰ ਹੈਗਾ ਉਹਨੂੰ ਅਸੈਸੀਨੇਟ ਕਰਨ ਦੇ ਲਈ ਇੰਡੀਅਨ ਏਜੰਸੀਜ਼ ਦੇ ਬੰਦੇ ਲੱਗੇ ਹੋਏ ਸੀਗੇ, ਉਹਦੀਆਂ ਉਹਨਾਂ ਕੋਲ ਪੂਰੀਆਂ ਪੁਖਤਾ ਜਾਣਕਾਰੀ ਵੀ ਹੈਗੀ ਆ ਅਮੈਰੀਕਨ ਐਡਮਿਨਿਸਟ੍ਰੇਸ਼ਨ ਕੋਲ। ਤੋ ਇਸ਼ੂ ਜਿਹੜਾ ਸੀਗਾ ਪ੍ਰੈਜ਼ੀਡੈਂਟ ਜੋ ਬਾਈਡਨ ਨੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਨਾਲ ਵੀ ਉਠਾਇਆ ਸੀਗਾ, ਅਤੇ ਉਹ ਹਾਈ ਲੈਵਲ 'ਤੇ ਅਮੈਰੀਕਨ ਐਡਮਿਨਿਸਟ੍ਰੇਸ਼ਨ ਇੰਡੀਅਨ ਨਾਲ ਡੀਲ ਵੀ ਕਰ ਰਹੀ ਆ ਗਵਰਨਮੈਂਟ ਦੇ ਨਾਲ, ਅਤੇ ਕਿਸੇ ਤਰ੍ਹਾਂ ਇੰਡੀਆ ਗਵਰਨਮੈਂਟ ਪਹਿਲੇ ਤਾਂ ਕਹਿ ਰਿਹਾ ਕਿ ਅਸੀਂ ਉਹਨਾਂ ਨਾਲ ਕਲੈਬੋਰੇਟ ਕਰ ਰਹੇ ਹੈਗੇ ਹਾਂ ਅਤੇ ਇਨਵੈਸਟੀਗੇਟ ਕਰ ਰਹੇ ਹੈਗੇ ਹਾਂ। ਮਤਲਬ ਇਹ ਸਾਰੀਆਂ ਚੀਜ਼ਾਂ ਜੁੜੀਆਂ ਹੋਈਆਂ ਨੇ, ਕਿਉਂਕਿ ਜਦੋਂ ਪਹਿਲੇ ਏਅਰ ਇੰਡੀਆ ਦੇ ਕਰੈਸ਼ ਹੋਏ ਸੀਗੇ 1985 ਦੇ ਵਿੱਚ, ਉਹਦੇ ਬਾਰੇ ਵੀ ਜਿਹੜੀ ਗਲੋਬ ਐਂਡ ਮੇਲ ਦੇ ਮਤਲਬ ਕਿ ਸੀਨੀਅਰ ਪੱਤਰਕਾਰ ਸੀਗੇ ਉਹਨਾਂ ਨੇ ਉਸ ਦੇ ਵਿੱਚ ਇੱਕ ਕਿਤਾਬ ਲਿਖੀ ਸੀ ਸੌਫਟ ਟਾਰਗੇਟ, ਉਹਦੇ ਵਿੱਚ ਵੀ ਇੰਡੀਅਨ ਏਜੰਸੀਜ਼ ਦਾ ਜ਼ਿਕਰ ਹੋਇਆ ਸੀ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜੀ ਏਅਰ ਇੰਡੀਆ ਦੀਆਂ ਬੋਂਬਿੰਗਸ ਹੋਈਆਂ ਨੇ ਉਹਨਾਂ ਨਾਲ ਇੰਡੀਅਨ ਗਵਰਨਮੈਂਟ ਨੇ ਕਿਸੇ ਨਾ ਕਿਸੇ ਤਰ੍ਹਾਂ ਉੱਥੇ ਕਲੈਬਰੇਟ ਕੀਤਾ ਸੀਗਾ ਉਹ ਬੋਂਬਿੰਗਸ ਦੇ ਵਿੱਚ। ਉਹ ਪਰ ਚੀਜ਼ ਇਨਵੈਸਟੀਗੇਟ ਫਰਦਰ ਕੈਨੇਡਾ ਨੇ ਵੀ ਬਹੁਤ ਜ਼ੋਰ ਲਾਇਆ, ਪਰ ਉਹ ਇਨਵੈਸਟੀਗੇਸ਼ਨ ਅੱਜ ਤੱਕ ਅਧੂਰੀ ਹੈਗੀ ਆ। ਅਤੇ ਹੁਣ ਜਿਹੜੀ ਗਾਰਡੀਅਨ ਨੇ ਰਿਪੋਰਟ ਲਾਈ ਆ ਵੀ ਪਿਛਲੇ ਸਾਲ ਦੇ ਦੌਰਾਨ ਜਾਂ ਸਾਲ ਤੋਂ ਉੱਪਰ ਦੇ ਸਮੇਂ ਦੇ ਦੌਰਾਨ ਪਾਕਿਸਤਾਨ ਦੇ ਵਿੱਚ 19 ਟਾਰਗੇਟਡ ਕਿਲਿੰਗਸ ਹੋਈਆਂ ਨੇ, ਉਹਦੇ ਵਿੱਚ ਪਰਮਜੀਤ ਸਿੰਘ ਪੰਜਵਟ ਦੀ ਕਿਲਿੰਗ ਵੀ ਹੈਗੀ ਜ਼ਿਕਰ ਕੀਤਾ ਗਿਆ ਹੈਗਾ, ਇਸੇ ਤਰ੍ਹਾਂ 18 ਹੋਰ ਮੁਸਲਮਾਨ ਅਤੇ ਇੱਕ ਗੈਂਗਸਟਰ ਦਾ ਵੀ ਜ਼ਿਕਰ ਆ ਵੀ ਜਿਹੜਾ ਕਿ ਇੰਡੀਆ ਵਿੱਚ ਵਾਂਟਿਡ ਸੀਗਾ, ਅਤੇ ਜਿਹੜੇ ਦੂਜੇ ਵੀ ਮਾਰੇ ਗਏ ਉਹ ਕਿਸੇ ਨਾ ਕਿਸੇ ਤਰ੍ਹਾਂ ਇੰਡੀਆ ਦਾ ਜਿਹੜਾ ਟੈਰਰਿਜ਼ਮ ਨੂੰ ਜਿਵੇਂ ਇੰਡੀਆ ਅਕਿਊਜ਼ ਕਰਦਾ ਹੈਗਾ ਟੈਰਰਿਜ਼ਮ ਦੇ ਲਈ ਉਹਦੇ ਨਾਲ ਉਹ ਲਿੰਕਡ ਸੀਗੇ, ਅਤੇ ਉਹਨਾਂ ਦੀ ਇਨਵੈਸਟੀਗੇਸ਼ਨ ਜਾਂ ਕਿਹੜੇ ਬੰਦਿਆਂ ਨੇ ਪਰਮਜੀਤ ਸਿੰਘ ਪੰਜਵਾਲ ਨੂੰ ਮਾਰਿਆ ਜਾਂ ਉਹ ਗੈਂਗਸਟਰ ਨੂੰ ਮਾਰਿਆ ਹੈਗਾ ਉਹਨਾਂ ਦਾ ਕੋਈ ਉਹਨਾਂ ਨੂੰ ਤਰਪਤਨ ਨਹੀਂ ਲੱਗ ਸਕਿਆ ਵੀ ਕੌਣ ਬੰਦੇ ਸੀ ਜਿਹੜੇ ਮਾਰ ਕੇ ਗਏ ਹੈਗੇ ਆ। ਹੁਣ ਉਹਨਾਂ ਦੀ ਜਿਹੜੀ ਪਾਕਿਸਤਾਨ ਦੀ ਇੰਟੈਲੀਜੈਂਸ ਹੈਗੀ ਆ ਏਜੰਸੀ ISI, ਉਹਨਾਂ ਨੇ ਇੱਕ ਡਿਟੇਲਡ ਰਿਪੋਰਟ ਲੀਕ ਕੀਤੀ ਹੈਗੀ ਆ ਟੂ ਦਾ ਪ੍ਰੈਸ, ਜਿਹਦੇ ਆਧਾਰ 'ਤੇ ਗਾਰਡੀਅਨ ਨਿਊਜ਼ ਪੇਪਰ ਲੰਡਨ ਨੇ ਉਹਨਾਂ ਨੇ ਫਿਰ ਉਹ ਸਾਰਾ ਇੱਕ ਬੜਾ ਮਤਲਬ ਕਿ ਵਿਸਤਾਰ ਪੂਰਵਕ ਆਰਟੀਕਲ ਲਿਖਿਆ ਹੈਗਾ। ਬਾਏ ਨੇਮ ਉਹਨਾਂ ਨੇ ਕੋਟ ਕੀਤੇ ਨੇ ਵੀ ਕਿਹੜਾ ਕਦੋਂ ਮਾਰਿਆ ਗਿਆ, ਕੌਣ ਬੰਦਾ ਸੀ, ਉਹਦੀ ਕੀ ਬੈਕਗਰਾਊਂਡ ਹੈਗੀ ਆ, ਅਤੇ ਕਿਉਂ ਉਹ ਮਾਰਿਆ ਗਿਆ ਜਾਂ ਜਿਹੜਾ ਸ਼ੱਕ ਕੀਤਾ ਜਾ ਰਿਹਾ ISI ਵੱਲੋਂ। ਜੀ ਸਰ, ਜਿਹੜੀ ਇਹ ਕਿਤਾਬ ਦਾ ਤੁਸੀਂ ਜ਼ਿਕਰ ਕੀਤਾ ਹੈਗਾ ਏਅਰ ਇੰਡੀਆ ਦੇ ਨਾਲ ਜੁੜੀ ਹੋਈ, ਇਹ ਕਿਤਾਬ ਇੰਡੀਆ ਦੇ ਵਿੱਚ ਬਹੁਤ ਮੁਸ਼ਕਿਲ ਹੈ ਜੀ ਮਿਲਣੀ, ਕਿਤੇ ਵੀ ਅਵੇਲੇਬਲ ਨਹੀਂ ਹੈ, ਤਾਂ ਜਿੱਥੋਂ ਤੱਕ ਮੇਰੀ ਜਾਣਕਾਰੀ ਹੈ ਇੰਡੀਆ ਦੇ ਵਿੱਚ ਬੈਨ ਕੀਤੀ ਹੋਈ ਕਿਤਾਬ ਹੈਗੀ ਆ। ਜੀ ਸਰ, ਮੈਂ ਇਸ ਰਤਨਦੀਪ ਦੀ ਹੱਤਿਆ ਦੇ ਨਾਲ ਜੁੜਿਆ ਹੋਇਆ ਇੱਕ ਜੋ ਵੱਡਾ ਸਵਾਲ ਹੈ ਜਿਹਦੇ 'ਚੋਂ ਆਈ ਥਿੰਕ ਮੈਨੂੰ ਉਹਦਾ ਕੋਈ ਪਤਾ ਨਹੀਂ ਹੈਗਾ, ਮੈਂ ਸਭ ਤੋਂ ਵੱਧ ਕਨਫਿਊਜ਼ਡ ਹਾਂ ਇਸ ਸਵਾਲ ਦੇ ਉੱਤੇ ਕਿ ਕੀ ਇਹ ਰਤਨਦੀਪ ਦੀ ਹੱਤਿਆ ਕੀ ਸਿੱਖ ਐਕਟਿਵਿਸਟਾਂ ਦੀ ਜੋ ਪਹਿਲਾਂ ਹੱਤਿਆ ਹੋ ਰਹੀ ਇੱਕ ਸੀਰੀਜ਼ ਚੱਲੀ ਆ ਰਹੀ ਇੱਕ ਸੀਕੁਐਂਸ ਪੈਟਰਨ ਸਾਡੇ ਸਾਹਮਣੇ ਆ, ਕੀ ਉਹਦੇ ਵਿੱਚ ਅਗਲਾ ਨੰਬਰ ਹੈ ਜਾਂ ਇਹ ਜੋ ਹੱਤਿਆ ਹੈਗੀ ਆ ਇਹ ਉਹਨਾਂ ਕਿਲਿੰਗਸ ਦੀ ਰਿਟੈਲੀਏਸ਼ਨ ਦੇ ਵਿੱਚ ਹੋਈ ਹੈ? ਇਹ ਬੜਾ ਵੱਡਾ ਸਵਾਲ ਹੈ ਜੀ, ਇਹਨੂੰ ਅੱਗੇ ਆਉਣ ਵਾਲੇ ਐਪੀਸੋਡਸ ਦੇ ਵਿੱਚ ਆਪਾਂ ਲੈਂਦੇ ਰਵਾਂਗੇ। ਹੁਣ ਮੈਂ ਤੁਹਾਨੂੰ ਲੈ ਕੇ ਆਉਣਾ ਚਾਹੁੰਦੀ ਹਾਂ ਧਾਰਮਿਕ ਘੱਟ ਗਿਣਤੀਆਂ ਦੇ ਨਾਲ ਜੁੜੇ ਹੋਏ ਮਸਲਿਆਂ ਤੇ, ਜੋ ਮਾਈਨੋਰਿਟੀਜ਼ ਨੇ ਉਹਨਾਂ ਨੂੰ ਆਪਣੇ ਐਜੂਕੇਸ਼ਨ ਵਿਦਿਅਕ ਅਦਾਰੇ ਖੋਲ੍ਹਣ ਦੀ ਪਰਮਿਸ਼ਨ ਅਕੋਰਡਿੰਗ ਟੂ ਕੋਨਸਟੀਟਿਊਸ਼ਨ ਹੈਗੀ ਆ, ਪਰ ਦੋ ਕੇਸ ਨੇ ਜੀ ਆਪਣੇ ਸਾਹਮਣੇ। ਪਹਿਲਾਂ ਤਾਂ ਇਹ ਹੈ ਕਿ ਜਿਹੜੇ ਕ੍ਰਿਸਚੀਅਨ ਸਕੂਲ ਨੇ ਉਹਨਾਂ ਦੇ ਵਿੱਚ ਉਹਨਾਂ ਨੇ ਕਾਫੀ ਆਪਣਾ ਬਦਲਾਵ ਕੀਤਾ, ਉਹਨਾਂ ਨੇ ਕਾਫੀ ਇੱਕ ਤਰ੍ਹਾਂ ਦੇ ਨਾਲ
ਸੈਕੂਲਰ ਦਿੱਖ ਜਿਹੜੀ ਆ ਆਪਣੇ ਅਦਾਰਿਆਂ ਦੇ ਅੰਦਰ ਲੈ ਕੇ ਆਉਣ ਦੀ ਗੱਲ ਕੀਤੀ ਹੈ, ਜਿਵੇਂ ਉਹਨਾਂ ਦੀ ਪ੍ਰੇਅਰ ਹੁੰਦੀ ਸੀ, ਉਸ ਪ੍ਰੇਅਰ ਦੇ ਵਿੱਚ ਧਾਰਮਿਕ ਪ੍ਰੇਅਰ ਨਾ ਹੋ ਕੇ ਉਹ ਚਾਹੁੰਦੇ ਨੇ ਕਿ ਨਾਲ ਦੀ ਨਾਲ ਹੀ ਧਾਰਮਿਕ ਪ੍ਰੇਅਰ ਦੇ ਜੋ ਇੰਡੀਅਨ ਕੋਨਸਟੀਟਿਊਸ਼ਨ ਦਾ ਪ੍ਰੀਐਂਬਲ ਹੈ ਉਹਨੂੰ ਵੀ ਨਾਲ ਰੱਖਿਆ ਜਾਵੇ। ਸੋ ਇੱਕ ਤਰ੍ਹਾਂ ਦਾ ਸੈਕੂਲਰ ਦਿੱਖ ਜਿਹੜੀ ਆ ਉਹ ਲੈ ਕੇ ਆਉਣਾ ਚਾਹ ਰਹੇ ਨੇ। ਔਰ ਦੂਸਰੀ ਖਬਰ ਹੈ ਕਿ ਮਦਰੱਸੇ, ਆਪਾਂ ਦੇਖਦੇ ਹਾਂ ਜੀ 17 ਲੱਖ ਬੱਚੇ ਮਦਰੱਸਿਆਂ ਦੇ ਵਿੱਚ ਪੜ੍ਹਦੇ ਨੇ ਇਕੱਲੇ ਯੂਪੀ ਦੇ ਅਰਾਊਂਡ ਹੀ ਸਰ। ਸੋ ਉਹਨਾਂ ਮਦਰੱਸਿਆਂ ਨੂੰ ਖਤਮ ਕਰਨ ਦਾ ਇੱਕ ਗੈਰ ਸੰਵਿਧਾਨਿਕ ਜਿਹੜਾ ਪੂਰਾ ਐਕਟ ਹੈਗਾ ਉਹਨੂੰ ਯੂਪੀ ਦੀ ਕੋਰਟ ਨੇ, ਹਾਈ ਕੋਰਟ ਨੇ ਕਰ ਦਿੱਤਾ ਸੀਗਾ ਕਿ ਇਹ ਗੈਰ ਸੰਵਿਧਾਨਿਕ ਹੈ, ਔਰ ਸੁਪਰੀਮ ਕੋਰਟ 'ਚ ਮਾਮਲਾ ਪਹੁੰਚਣਾ ਹੈ ਤਾਂ ਸੁਪਰੀਮ ਕੋਰਟ ਸਟੇਅ ਲਾ ਦਿੰਦੀ ਹੈ ਉਸ ਹਾਈ ਕੋਰਟ ਦੇ ਆਰਡਰ ਦੇ ਉੱਤੇ, ਔਰ ਹੁਣ ਉਹ ਮਦਰੱਸੇ ਜਿਹੜੇ ਆ ਉਹ ਕੰਟੀਨਿਊ ਕਰਨਗੇ। ਪਰ ਇਹ ਜਿਹੜਾ ਮਦਰੱਸਿਆਂ ਦੇ ਅਰਾਊਂਡ ਜਾਂ ਰਿਲੀਜੀਅਸ ਧਾਰਮਿਕ ਅਦਾਰੇ ਨੇ ਜਿੱਥੇ ਵਿੱਦਿਆ ਐਜੂਕੇਸ਼ਨ ਹੈ ਉਹਨਾਂ ਅਰਾਊਂਡ ਇਹ ਕੰਟਰੋਵਰਸੀਆਂ ਚੱਲਦੀਆਂ ਨੇ, ਔਰ ਹੁਣ ਇਹ ਮੇਜਰ ਸਟੈਪਸ ਨੇ, ਤੁਸੀਂ ਇਹਨਾਂ ਨੂੰ ਕਿਵੇਂ ਆਬਜ਼ਰਵੇਸ਼ਨ ਹੈ, ਕੀ ਜੱਦੋਜਹਿਦ ਹੈ ਜੀ ਇਹਨਾਂ ਦੀ? ਜਿੱਥੋਂ ਤੱਕ ਹੈਗਾ ਕੈਥਲਿਕ ਇੱਕ ਸੰਸਥਾ ਹੈਗੀ, ਕੈਥਲਿਕ ਸਾਰੇ ਕੈਥਲਿਕਸ ਦੀ ਇੰਡੀਆ ਦੇ ਵਿੱਚ ਜਿਹੜੀ ਮਤਲਬ ਕਿ ਪ੍ਰੀਮੀਅਰ ਆਰਗਨਾਈਜੇਸ਼ਨ ਹੈਗੀ CBCI, ਇਹ ਸਾਰੇ ਜਿੱਦਾਂ ਕੈਥਲਿਕ ਅਦਾਰੇ ਨੇ ਇੰਡੀਆ ਦੇ ਵਿੱਚ, ਇਹਨਾਂ ਸਾਰਿਆਂ ਦੀ ਇਹ ਇੱਕ ਤਰ੍ਹਾਂ ਨਾਲ ਗਵਰਨਿੰਗ ਬਾਡੀ ਹੈਗੀ ਹੈ। ਇਹਨਾਂ ਨੇ ਹੁਣ ਆਪਣੀ ਜਿਹੜੀਆਂ ਨਵੀਂ ਜਿਹੜੀ ਉਹਨਾਂ ਦੀ ਮੀਟਿੰਗ ਹੋਈ ਸੀਗੀ ਉਹਦੇ ਵਿੱਚ ਉਹਨਾਂ ਨੇ ਕੁਛ ਨਿਰਣੇ ਲਏ ਆ, ਕਿਉਂਕਿ ਕੈਥਲਿਕ ਅਦਾਰੇ ਉਸ ਚਿਰ ਤੋਂ ਅੰਡਰ ਅਟੈਕ ਆ ਰਹੇ ਆ ਫਰੋਮ ਹਿੰਦੂ ਫੰਡਾਮੈਂਟਲਿਸਟ ਦੇ ਵੱਲੋਂ। ਉਹਨਾਂ ਦੇ ਅਦਾਰਿਆਂ 'ਤੇ ਅਟੈਕ ਵੀ ਹੋਏ ਆ, ਉਹਨਾਂ ਦੇ ਜਿਹੜੇ ਸਰਟਨ ਪ੍ਰੀਸਟ ਹੈਗੇ ਆ ਜਾਂ ਜਿਹੜੇ ਉਹ ਸਕੂਲ ਜਾਂ ਕਾਲਜਿਸ ਜਾਂ ਹੋਰ ਅਦਾਰੇ ਚਲਾ ਰਹੇ ਹੈਗੇ ਆ ਉਹਨਾਂ 'ਤੇ ਵੀ ਪਰਸਨਲ ਅਟੈਕਸ ਹੋਏ ਨੇ। ਹੁਣ ਉਹਨਾਂ ਨੇ ਆਪਣੀ ਮੀਟਿੰਗ ਵਿੱਚ ਕੁਛ ਗਾਈਡਲਾਈਨਸ ਤਿਆਰ ਕੀਤੀਆਂ ਨੇ ਆਪਣੇ ਇੰਸਟੀਟਿਊਸ਼ਨਸ ਲਈ। ਇਹ ਬੜੀ ਵੱਡੀ ਸੰਸਥਾ ਹੈਗੀ ਆ, ਮੈਂ ਤਾਂ ਆਪ ਦੇਖ ਕੇ ਬੜਾ ਮਤਲਬ ਕਿ ਅਚੰਭੇ ਸੀ ਵੀ ਇਹਨਾਂ ਦਾ ਐਡਾ ਵਾਸਟ ਨੈਟਵਰਕ ਹੈਗਾ ਇੰਡੀਆ 'ਚ ਐਜ਼ ਫਾਰ ਐਜ਼ ਐਜੂਕੇਸ਼ਨ ਇਸ ਕੰਸਰਨਡ। ਇਹਨਾਂ ਕੋਲ 14,000 ਸਕੂਲ ਹੈਗੇ ਆ ਸਾਰੇ ਭਾਰਤ ਵਿੱਚ, 650 ਕਾਲਜਿਸ ਹੈਗੇ ਆ, ਟੋਪ ਦੇ ਕਾਲਜਿਸ ਨੇ ਸਾਰੇ, ਜਿੰਨੇ ਸਕੂਲਸ ਨੇ ਉਹ ਵੀ ਸਾਰੇ ਬਹੁਤ ਪ੍ਰੀਮੀਅਰ ਇੰਸਟੀਟਿਊਸ਼ਨਸ ਨੇ। ਇਸੇ ਤਰ੍ਹਾਂ ਇਹਨਾਂ ਕੋਲ 5 ਮੈਡੀਕਲ ਕਾਲਜ ਨੇ, ਜਿਸ ਤਰ੍ਹਾਂ ਕਿ ਇੱਥੇ ਪੰਜਾਬ ਵਿੱਚ ਕ੍ਰਿਸਚਨ ਮੈਡੀਕਲ ਕਾਲਜ ਹੈਗਾ ਲੁਧਿਆਣੇ ਦੇ ਵਿੱਚ। ਇਸੇ ਤਰ੍ਹਾਂ ਇਹਨਾਂ ਕੋਲ 7 ਯੂਨੀਵਰਸਿਟੀਜ਼ ਨੇ, 7 ਯੂਨੀਵਰਸਿਟੀਜ਼ ਸਿਰਫ, ਅਤੇ ਇਹਨਾਂ ਕੋਲ 450 ਜਿਹੜੇ ਹੈਗੇ ਆ ਵੋਕੇਸ਼ਨਲ ਟ੍ਰੇਨਿੰਗ ਕਾਲਜਿਸ ਹੈਗੇ ਨੇ। ਅਤੇ ਇਹਦੇ 'ਚ ਤੁਸੀਂ ਦੇਖ ਲਓ ਵੀ ਕਿੰਨੀ ਵੱਡੀ ਸਟਰੈਂਥ ਹੋਊਗੀ ਬੱਚਿਆਂ ਦੀ ਜਿਹੜੇ ਇਹਨਾਂ ਅਦਾਰਿਆਂ ਵਿੱਚ ਸਕੂਲਿੰਗ ਕਰ ਰਹੇ ਹੈਗੇ ਆ। ਉਹਨਾਂ ਸਾਰਿਆਂ ਲਈ ਇਹਨਾਂ ਨੇ ਹੁਣ ਗਾਈਡਲਾਈਨਸ ਕੀਤੀਆਂ, ਕਿਉਂਕਿ ਇਹਨਾਂ ਅਦਾਰਿਆਂ ਵਿੱਚ ਨੋਨ ਕ੍ਰਿਸਚਨਸ ਜ਼ਿਆਦਾ ਮਕਦਾਰ ਵਿੱਚ ਸਟੂਡੈਂਟਸ ਹੈਗੇ ਨੇ। ਸੋ ਇਹਨਾਂ ਨੂੰ ਜਿਹੜੇ ਇਹਨਾਂ 'ਤੇ ਇਤਰਾਜ਼ ਉੱਠੇ ਨੇ ਕਿ ਇਹ ਉਹਨਾਂ 'ਤੇ ਆਪਣੀ ਫਿਲੋਸਫੀ ਲਾਗੂ ਕਰਦੇ ਨੇ, ਰਿਲੀਜੀਅਸ ਫਿਲੋਸਫੀ। ਹੁਣ ਇਹਨਾਂ ਨੇ ਜਿਹੜੀਆਂ ਗਾਈਡਲਾਈਨਸ ਦਿੱਤੀਆਂ ਨੇ ਉਹਦੇ ਵਿੱਚ ਇਹਨਾਂ ਨੇ ਸੁਜੈਸਟ ਕੀਤਾ ਹੈਗਾ ਆਪਣੇ ਇੰਸਟੀਟਿਊਸ਼ਨਸ ਨੂੰ ਵੀ ਤੁਸੀਂ ਜਿਹੜੀ ਕੋਈ ਵੀ ਜਿਹੜੀ ਹੈਗੀ ਆ ਆਪਣੀਆਂ ਕੈਥਲਿਕ ਪ੍ਰੇਅਰਸ ਨੇ, ਕ੍ਰਿਸਚਨ ਪ੍ਰੇਅਰਸ ਨੇ, ਉਹ ਜਿਹੜੇ ਦੂਸਰੇ ਨੋਨ ਕ੍ਰਿਸਚਨ ਸਟੂਡੈਂਟਸ ਨੇ ਉਹਨਾਂ 'ਤੇ ਲਾਗੂ ਨਾ ਕੀਤੀਆਂ ਜਾਣ। ਉਹਨਾਂ ਨੂੰ ਇਹ ਪ੍ਰੇਰਿਆ ਜਾਵੇ ਕਿ ਉਹ ਜਿਹੜਾ ਪ੍ਰੀਐਂਬਲ ਹੈਗਾ ਕਾਂਸਟੀਟਿਊਸ਼ਨ ਦਾ ਉਹਦੀਆਂ ਲਾਈਨਾਂ ਰਿਪੀਟ ਕਰ ਲਿਆ ਕਰਨ, ਰੈਦਰ ਕਿ ਉਹ ਕ੍ਰਿਸਚਨ ਪ੍ਰੇਅਰ ਵਿੱਚ ਸ਼ਾਮਿਲ ਹੋਣ। ਅਤੇ ਉਹਨਾਂ ਨੇ ਹੋਰ ਵੀ ਤਾਕੀਦ ਕੀਤੀ ਹੈ ਵੀ ਇੱਕ ਸੈਪਰੇਟ ਦੂਸਰੇ ਜਿਹੜੇ ਧਰਮਾਂ ਦੇ ਸਟੂਡੈਂਟਸ ਨੇ ਉਹਨਾਂ ਲਈ ਸੈਪਰੇਟ ਇੱਕ ਮਤਲਬ ਕਿ ਕਲਾਸਰੂਮ ਬਣਨਾ ਚਾਹੀਦਾ ਹੈਗਾ, ਜਿੱਥੇ ਉਹ ਆਪਣੀ ਮਰਜ਼ੀ ਮੁਤਾਬਕ ਜਿਹੜੇ ਵੀ ਉਹਨਾਂ ਨੇ ਕੋਈ ਪ੍ਰੇਅਰ ਕਰਨੀ ਹੈਗੀ ਉਹ ਕਰ ਸਕਣ। ਇਸੇ ਤਰ੍ਹਾਂ ਉਹਨਾਂ ਨੇ ਆਪਣੇ ਸਟਾਫ ਨੂੰ ਵੀ ਗਾਈਡਲਾਈਨਸ ਦਿੱਤੀਆਂ ਨੇ ਕਿ ਜਿੰਨੇ ਕ੍ਰਿਸਚਨ ਹੈਗੇ ਨੇ
ਉਹਨਾਂ ਦੇ ਬਾਹਰਲੇ ਅਪੀਅਰੈਂਸ ਦੇ ਚਿੰਨ, ਚਾਹੇ ਉਹ ਜਿਸ ਤਰ੍ਹਾਂ ਡਰੈਸ ਅਪ ਕਰਦੇ ਨੇ, ਉਹਦੇ 'ਤੇ ਵੀ ਘੱਟ ਤਰਜੀਹ ਦਿੱਤੀ ਜਾਵੇ ਤਾਂ ਕਿ ਕੋਈ ਇਸ ਤਰ੍ਹਾਂ ਦਾ ਵਖਰੇਵਾ ਨਾ ਲੱਗੇ। ਹੁਣ ਇਹ ਜਿਹੜਾ ਸਟੈਪਸ ਚੱਕੇ ਗਏ ਨੇ, ਮੇਰੇ ਖਿਆਲ ਨਾਲ ਇਹ ਅੰਡਰ ਪ੍ਰੈਸ਼ਰ ਚੱਕੇ ਗਏ ਨੇ, ਕਿਉਂਕਿ ਇੰਡੀਆ ਦੇ ਵਿੱਚ ਈਵਨ ਜਿੰਨੇ ਗਲੋਬਲ ਇੰਡੈਕਸਿਕਸ ਨੇ ਉਹਨਾਂ ਸਾਰਿਆਂ ਵਿੱਚ ਆ ਰਿਹਾ ਕਿ ਇੰਡੀਆ ਦੇ ਵਿੱਚ ਜਿਹੜੀਆਂ ਮਨੋਰਟੀਸ ਨੇ ਉਹ ਅੰਡਰ ਪ੍ਰੈਸ਼ਰ ਹੈਗੀਆਂ ਨੇ, ਅੰਡਰ ਸਟ੍ਰੇਨ ਹੈਗੀਆਂ ਨੇ ਵਨ ਵੇ ਔਰ ਦੀ ਅਦਰ ਫਰੋਮ ਦਾ ਮਜੋਰਿਟੇਰੀਅਨ ਕਲਚਰ ਜਿਹੜਾ ਪ੍ਰਵੇਲ ਕਰ ਰਿਹਾ ਇਸ ਟਾਈਮ 'ਤੇ ਇੰਡੀਆ ਦੇ ਵਿੱਚ। ਸੋ ਚਾਹੇ ਆਪਣੇ ਵੀ ਜਿਹੜੇ ਸਿੱਖ ਅਦਾਰੇ ਨੇ, ਈਵਨ ਤੁਸੀਂ ਪਰਟੀਕੁਲਰਲੀ ਅਕਾਲ ਅਕੈਡਮੀਸ ਲੈ ਲਓ, ਉਹ ਵੀ ਕਾਫੀ ਵੱਡਾ ਨੈਟਵਰਕ ਹੈਗਾ ਉਹਨਾਂ ਦੇ ਕੋਲ, 130+ ਸਕੂਲਸ ਨੇ, 2 ਯੂਨੀਵਰਸਿਟੀਜ਼ ਨੇ ਉਹਨਾਂ ਕੋਲ, ਅਤੇ ਉਹਨਾਂ ਦਾ ਕਾਫੀ ਵੱਡਾ ਪੈਰਾਫਰਨੇਲੀਆ ਹੈਗਾ। ਅਤੇ ਉੱਥੇ ਵੀ ਜਿਹੜਾ ਹੈਗਾ ਇਰਰਿਸਪੈਕਟਿਵ ਕਿ ਬੱਚੇ ਸਿੱਖਸ ਦੇ ਹੈਗੇ ਆ ਜਾਂ ਨੋਨ ਸਿੱਖਸ ਦੇ ਹੈਗੇ ਆ, ਉਹਨਾਂ ਨੂੰ ਉਹ ਸਰਟਨ ਜਿਹੜੇ ਆ ਰਿਲੀਜੀਅਸ ਨੋਰਮਸ ਫੋਲੋ ਕਰਨੇ ਪੈਂਦੇ ਨੇ ਉਹਨਾਂ ਸਕੂਲਾਂ ਵਿੱਚ, ਚਾਹੇ ਉਹਨਾਂ ਦੀ ਯੂਨੀਫਾਰਮ ਲੈ ਲਓ, ਚਾਹੇ ਉਹਨਾਂ ਦੀਆਂ ਜਿਹੜੀਆਂ ਪ੍ਰੇਅਰਸ ਨੇ ਉਹ ਕੰਪਲਸਰੀ ਨੇ। ਮਤਲਬ ਇਹ ਚੀਜ਼ਾਂ ਜਿਹੜੀਆਂ ਨੇ ਇਹ ਕਿਤੇ ਨਾ ਕਿਤੇ ਕਨਫਿਊਜ਼ਨ ਕ੍ਰੀਏਟ ਕਰਦੀਆਂ ਨੇ ਬੱਚਿਆਂ ਦੇ ਮਾਇੰਡਸ ਦੇ ਵਿੱਚ, ਕਿਉਂਕਿ ਇਹਦੇ ਨਾਲ ਤੁਸੀਂ ਪਹਿਲੇ ਹੀ ਜਦੋਂ ਬੱਚਿਆਂ ਨੇ ਸਕੂਲਿੰਗ ਸ਼ੁਰੂ ਕਰਨੀ ਆ ਜਾਂ ਇਹ ਕਰਨੀ ਆ, ਇਹਦਾ ਕਾਂਡੀਊ ਪ੍ਰੈਸ਼ਰ ਹੁੰਦਾ। ਮੇਰਾ ਖਿਆਲ ਆ ਵੀ ਜਿਹੜੇ ਐਜੂਕੇਸ਼ਨਲ ਇੰਸਟੀਟਿਊਸ਼ਨਸ ਨੇ ਉਹਨਾਂ ਤੋਂ ਕਿਸੇ ਤਰ੍ਹਾਂ ਦਾ ਵੀ ਜਿਹੜਾ ਹੈਗਾ ਰਿਲੀਜੀਅਸ ਦਾ ਪਰਛਾਵਾਂ ਉਹ ਪਰੇ ਰੱਖਿਆ ਜਾਣਾ ਚਾਹੀਦਾ। ਆਪਣੀ ਮਰਜ਼ੀ ਨਾਲ ਕੋਈ ਬੱਚਾ ਕੋਈ ਪ੍ਰੇਅਰ ਕਰਨੀ ਚਾਹੁੰਦਾ ਹੈਗਾ ਤਾਂ ਉਹਨੂੰ ਖੁੱਲ੍ਹ ਹੋਣੀ ਚਾਹੀਦੀ ਹੈਗੀ ਆ, ਕੋਈ ਕਿਸੇ 'ਤੇ ਐਂ ਥੋਪਣੀਆਂ ਨਹੀਂ ਚਾਹੀਦੀਆਂ ਗੱਲਾਂ ਇਹ, ਕਿਉਂਕਿ ਇਹ ਮੇਰਾ ਖਿਆਲ ਤੁਹਾਡੀ ਵਿਜ਼ਨ ਦੇ ਵਿੱਚ ਕਲਾਊਡ ਕਰਦਾ ਹੈਗਾ ਜੋ ਮੇਰਾ ਲਾਈਫ ਦਾ ਐਕਸਪੀਰੀਅੰਸ ਹੈਗਾ। ਇਸ 'ਤੇ ਇਸੇ ਤਰ੍ਹਾਂ ਜਿਹੜਾ ਮਦਰੱਸੇ ਦਾ ਇਸ਼ੂ ਹੈਗਾ ਉਹਦੇ ਕਾਫੀ ਚਿਰ ਤੋਂ ਰੌਲਾ ਚੱਲ ਰਿਹਾ, ਕਿਉਂਕਿ ਉਹ ਵੀ ਬਹੁਤ ਵਾਸਟ ਨੈਟਵਰਕ ਹੈਗਾ। ਉੱਥੇ 17 ਲੱਖ ਸਟੂਡੈਂਟਸ ਪੜ੍ਹਦੇ ਨੇ ਉੱਤਰ ਪ੍ਰਦੇਸ਼ ਦੇ ਵਿੱਚ ਡਿਫਰੈਂਟ ਮਦਰੱਸਾਸ ਦੇ ਵਿੱਚ, ਅਤੇ 10,000 ਦੇ ਕਰੀਬ ਟੀਚਰਸ ਨੇ ਉਹਨਾਂ ਦੇ ਪਿਛਲੇ ਸਮੇਂ ਪਿਛਲੇ ਸਾਲ ਕਿ ਜਿਹੜੀ ਅਲਾਹਾਬਾਦ ਹਾਈ ਕੋਰਟ ਨੇ ਉਹਦੇ 'ਤੇ ਜਾਂ ਐਸੇ ਸਾਲ, ਮੈਨੂੰ ਪੂਰੀ ਡੇਟ ਨਹੀਂ ਪਤਾ ਐਗਜੈਕਟ, ਅਲਾਹਾਬਾਦ ਹਾਈ ਕੋਰਟ ਨੇ ਉਹਨੂੰ ਇੱਕ ਅਨਕੰਸਟੀਟਿਊਸ਼ਨਲ ਕਹਿਤਾ ਸੀਗਾ ਜਿਹੜਾ ਮਦਰੱਸੇ ਵਾਲਾ ਕਲਚਰ ਹੈਗਾ ਸਕੂਲਿੰਗ ਦਾ, ਅਤੇ ਉਹਨਾਂ ਨੇ ਉਹਦੇ 'ਤੇ ਰੋਕ ਲਾਤੀ ਸੀਗੀ। ਅਤੇ ਉਹ ਬਾਅਦ 'ਚ ਫਿਰ ਮਦਰੱਸਾ ਜਿਹੜੀ ਔਰਗਨਾਈਜੇਸ਼ਨਸ ਹੈਗੀਆਂ ਨੇ ਉਹਨਾਂ ਨੇ ਇਹ ਰਿਟ ਪਟੀਸ਼ਨਸ ਲਾਈਆਂ ਹੋਈਆਂ ਸੀਗੀਆਂ, 5 ਰਿਟ ਪਟੀਸ਼ਨ ਸੁਪਰੀਮ ਕੋਰਟ ਵਿੱਚ ਲੱਗੀਆਂ ਹੋਈਆਂ ਸੀਗੀਆਂ, ਜਿਹਦੀ ਹੁਣ ਸੁਣਵਾਈ ਕਰਦੇ ਹੋਏ 2 ਦਿਨ ਪਹਿਲੇ ਚੀਫ ਜਸਟਿਸ ਆਫ ਇੰਡੀਆ DY ਚੰਦਰਾਚੂੜ ਦੇ 3 ਜੱਜਾਂ ਦਾ ਬੈਂਚ ਸੀਗਾ, ਉਹਨਾਂ ਨੇ ਉਸ ਸਟੇ ਨੂੰ ਵਕੇਟ ਕਰਤਾ ਹੈਗਾ। ਅਤੇ ਉਹਨਾਂ ਨੇ ਆਪਣੀ ਚਿੰਤਾ ਵੀ ਦਰਸਾਈ ਹੈ ਵੀ ਜਿਹੜੇ ਇੰਨੇ ਬੱਚਿਆਂ ਦਾ ਨੰਬਰ ਹੈਗਾ ਅਤੇ ਟੀਚਰਸ ਦਾ ਨੰਬਰ ਹੈਗਾ ਵੀ ਉਹਨਾਂ ਦਾ ਕੀ ਕਰਨਾ ਹੈਗਾ, ਵੀ ਇਸ ਚੀਜ਼ 'ਤੇ ਦੁਬਾਰਾ ਸਟੱਡੀ ਹੋਣੀ ਚਾਹੀਦੀ ਆ। ਉਹਨਾਂ ਨੇ ਰਿਪਲਾਈ ਮੰਗੀ ਹੈਗੀ ਆ ਗਵਰਨਮੈਂਟ ਆਫ ਇੰਡੀਆ ਤੋਂ, ਗਵਰਨਮੈਂਟ ਆਫ ਉੱਤਰ ਪ੍ਰਦੇਸ਼ ਤੋਂ, ਕਿਉਂਕਿ ਜਿਹੜੀ ਗਵਰਨਮੈਂਟ ਦੇ ਅਟਾਰਨੀ ਸੀਗੇ ਚਾਹੇ ਉੱਤਰ ਪ੍ਰਦੇਸ਼ ਗਵਰਨਮੈਂਟ ਦੇ ਸੀ ਅਤੇ ਚਾਹੇ ਇੰਡੀਅਨ ਗਵਰਨਮੈਂਟ ਦੇ ਅਟਾਰਨੀ ਜਨਰਲ ਸੀਗੇ, ਉਹਨਾਂ ਨੇ ਜਿਹੜੀ ਅਲਾਹਾਬਾਦ ਹਾਈ ਕੋਰਟ ਦਾ ਆਰਡਰ ਆ ਉਹਦੇ ਹਮਾਇਤ ਵਿੱਚ ਪੱਖ ਲਿਆ ਸੀਗਾ। ਜਦਕਿ ਜਿਹੜੀ ਮਦਰੱਸਾ ਆਰਗਨਾਈਜੇਸ਼ਨ ਆ ਉਹਨਾਂ ਨੇ ਉਹ ਐਕਟ ਚੈਲੇਂਜ ਕੀਤਾ ਹੋਇਆ ਸੀਗਾ ਜਿਹੜਾ ਅਲਾਹਾਬਾਦ ਹਾਈ ਕੋਰਟ ਦਾ ਆਰਡਰ ਹੈਗਾ। ਸੋ ਹੁਣ ਉਹਨਾਂ ਨੇ ਇਹਦੇ 'ਤੇ ਸਟੇਅ ਦੇ ਦਿੱਤੀ ਹੈਗੀ ਆ, ਹੁਣ ਅਗਲੀ ਸੁਣਵਾਈ ਦੇ ਵਿੱਚ ਫਰਦਰ ਕਲੈਰੀਫਿਕੇਸ਼ਨਸ ਆਉਣਗੀਆਂ ਵੀ ਇਹ ਸਿਸਟਮ ਜੇ ਚੱਲਣਾ ਹੈਗਾ ਤਾਂ ਇਹ ਕਿਸ ਤਰ੍ਹਾਂ ਚੱਲਿਆ ਜਾਊਗਾ, ਕਿਉਂਕਿ ਗਵਰਨਮੈਂਟ ਦਾ ਇਹ ਸੋਚਣਾ ਹੈਗਾ, UP ਗਵਰਨਮੈਂਟ ਦਾ ਵੀ ਇਹਨਾਂ ਮਦਰੱਸਿਆਂ ਵਿੱਚ ਜਿਹੜੀਆਂ
ਟੀਚਿੰਗਸ ਦਿੱਤੀਆਂ ਜਾਂਦੀਆਂ ਨੇ ਅਦਰ ਦੈਨ ਸਕੂਲਿੰਗ, ਉਹ ਕਿਸੇ ਨਾ ਕਿਸੇ ਤਰ੍ਹਾਂ ਇੱਕ ਕਲਟ ਜਾਂ ਕਹਿ ਲਓ ਕਿ ਫੰਡਾਮੈਂਟਲਿਜ਼ਮ ਕ੍ਰੀਏਟ ਕਰਦੀਆਂ ਨੇ ਬੱਚਿਆਂ ਦੇ ਮਾਈਂਡਸ ਦੇ ਵਿੱਚ। ਇਹ ਗਵਰਨਮੈਂਟ ਦੇ ਦੋਸ਼ ਨੇ, ਜੀ ਸੋ ਉਹਨੂੰ ਨਹੀਂ ਸਰ, ਉਹ ਕਿਤੇ ਹੁਣ ਨਾ ਕਿਤੇ ਇਹ ਤਾਂ ਆਪਣੇ ਸਾਹਮਣੇ ਹੈਗਾ ਕਿ ਜਿਹੜੇ ਰਿਲੀਜੀਅਸ ਇੰਸਟੀਟਿਊਸ਼ਨ ਨੇ, ਖਾਸ ਤੌਰ ਤੇ ਇਸਲਾਮਿਕ ਵਾਲੇ, ਇਹਨਾਂ ਦੇ ਵਿੱਚ ਉਹ ਲਿਬਰਲ ਅਪਰੋਚ ਨਹੀਂ ਹੈਗੀ, ਬੱਚਿਆਂ ਨੂੰ ਸਮੇਂ ਦੀ ਹਾਣੀ ਨਹੀਂ ਬਣਾਇਆ ਜਾ ਰਿਹਾ ਹੈਗਾ, ਸਿਰਫ ਔਰ ਸਿਰਫ ਕੁਛ ਕੁ ਜ਼ਰੂਰੀ ਜਿਹੜੇ ਸਬਜੈਕਟ ਨੇ ਉਹਨਾਂ ਦੇ ਐਗਜ਼ਾਮ ਜਿਹੜੇ ਆ ਉਹ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਹੋਵੇ, ਸਟੇਟ ਦੀ ਜਾਂ ਕੇਂਦਰ ਦੀ ਹੋਵੇ, ਉਹਨਾਂ ਨਾਲ ਜੋੜ ਕੇ ਹੀ ਉਹ ਐਗਜ਼ਾਮ ਦਿੱਤੇ ਜਾਂਦੇ ਨੇ, ਪਰ ਸਮੇਂ ਦੇ ਹਾਣੀ ਉਹ ਜਵਾਕ ਨਹੀਂ ਬਣ ਪਾ ਰਹੇ ਨੇ, ਬਟ ਬਹੁਤ ਵੱਡੀ ਸਮੱਸਿਆ ਹੈਗੀ ਆ। ਮੈਂ ਇੰਟਰੋਡਕਸ਼ਨ 'ਚ ਵਾਅਦਾ ਕੀਤਾ ਸੀ ਕਿ ਇੰਟਰਨੈਸ਼ਨਲ ਲੇਬਰ ਆਰਗੇਨਾਈਜੇਸ਼ਨ ਦੀ ਜੋ ਬੇਰੁਜ਼ਗਾਰੀ ਬਾਰੇ ਭਾਰਤ ਦਾ ਸਿਨੈਰੀਓ ਉਹਨਾਂ ਨੇ ਪੇਸ਼ ਕੀਤਾ, ਉਹਦੇ ਤੇ ਗੱਲ ਜ਼ਰੂਰ ਕਰਨੀ ਆ। ਸਮਾਂ ਆਪਾਂ ਬਹੁਤ ਨਿਕਲ ਆਏ ਹੈਗੇ ਆ, ਪਰ ਨਹੀਂ ਛੱਡਾਂਗੇ ਸਰ ਉਸ ਟੌਪਿਕ ਨੂੰ ਅੱਜ ਜਲਦੀ ਦੇ ਵਿੱਚ। ਤੁਸੀਂ ਕੀ ਆਬਜ਼ਰਵੇਸ਼ਨ ਹੈਗੀ ਆ, ਖਾਸ ਤੌਰ ਤੇ ਜੋ ਇਹਦੇ ਵਿੱਚ ਮੈਂ ਪੜ੍ਹਿਆ, ਮੈਨੂੰ ਜੋ ਹੈਰਾਨ ਕਰਨ ਵਾਲੀਆਂ ਗੱਲਾਂ ਲੱਗੀਆਂ ਕਿ ਵਧੇਰੇ ਇੰਡੀਅਨ ਜਿਹੜੇ ਨੇ ਉਹ ਆਪਣੇ ਆਪ ਨੂੰ ਸੈਲਫ ਇੰਪਲੋਇਡ ਛੋਟੇ ਛੋਟੇ ਕੰਮਾਂ ਦੇ ਵਿੱਚ ਲੈ ਗਏ ਨੇ, ਪਰ ਉਹਦੇ ਵਿੱਚੋਂ ਉਹ ਇੰਨਾ ਪੈਸਾ ਜਨਰੇਟ ਨਹੀਂ ਕਰ ਪਾ ਰਹੇ ਹੈਗੇ ਕਿ ਉਹ ਵਧੀਆ ਜੀਵਨ ਜੀ ਸਕਣ। ਨਾਲ ਹੀ ਇਹ ਮੇਰੇ ਸਾਹਮਣੇ ਆਇਆ ਕਿ ਐਗਰੀਕਲਚਰ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਸਾਡੀ ਜਿਹੜੀ ਆਬਾਦੀ ਹੈ ਉਹ ਖੇਤੀਬਾੜੀ ਦੇ ਧੰਦੇ ਨੂੰ ਹੀ ਆਪਣਾ ਧੰਦਾ ਬਣਾਉਣ ਲੱਗ ਗਈ ਆ, ਖਾਸ ਤੌਰ ਤੇ ਨੌਜਵਾਨਾਂ ਦੀ, ਔਰ ਖੇਤੀਬਾੜੀ ਦੀ ਕਮਾਈ ਅੱਗੇ ਨਾਲੋਂ ਘੱਟ ਚੁੱਕੀ ਹੈਗੀ ਆ। ਨਾਲ ਹੀ ਇਹ ਸਾਹਮਣੇ ਆਇਆ ਕਿ ਹੁਣ ਆਪਾਂ ਮਾਰਕੀਟ ਦੀਆਂ ਫੋਰਸਿਸ ਦੇ ਉੱਤੇ ਖੇਤੀ ਆਪਣੇ ਇੰਪਲੋਇਮੈਂਟ ਨੂੰ, ਬੇਰੁਜ਼ਗਾਰੀ ਨੂੰ ਜਾਂ ਰੁਜ਼ਗਾਰ ਨੂੰ ਨਹੀਂ ਛੱਡ ਸਕਦੇ, ਇਹਦੇ ਵਿੱਚ ਸਰਕਾਰ ਦਾ ਬਣਦਾ ਯੋਗਦਾਨ, ਪਾਲਿਸੀ ਹੋਣੀ ਚਾਹੀਦੀ ਹੈ, ਨਹੀਂ ਤਾਂ ਭਾਰਤ ਦੇ ਵਿੱਚ ਹਾਲਾਤ ਜਿਹੜੇ ਆ ਬਹੁਤ ਅੱਗੇ ਵਧਣਗੇ, ਕਿਉਂਕਿ ਅੱਧੀ ਆਬਾਦੀ ਇਹਦੀ ਜਿਹੜੀ ਕੰਮ ਕਰ ਸਕਦੀ ਹੈ ਉਹ ਕੰਮ ਨਹੀਂ ਕਰ ਰਹੀ ਹੈਗੀ। ਇਹਨੂੰ ਅੱਗੇ ਲਓ ਜੀ ਗੱਲ ਨੂੰ ਤੁਸੀਂ। ਇਹ ਨਾ ਮੈਂ ਪਹਿਲੇ ਤਿੰਨ ਐਗਜ਼ਾਮਪਲਸ ਦਿੰਦਾ ਹੈਗਾ। ਹੁਣ ਇਹ ਅੱਜ ਜਿਹੜੀ ਆਈ ਹੈਗੀ ਹੈ ਇੱਕ ਨਿਊਜ਼ ਸਟੋਰੀ ਆਈ ਸੀਗੀ ਕਿ ਰੋਹਤਕ ਜਿਹੜੀ ਯੂਨੀਵਰਸਿਟੀ ਆ, ਸਟੇਟ ਦੀ ਯੂਨੀਵਰਸਿਟੀ ਆ, ਮਹਾਰਿਸ਼ੀ ਦਿਆਨੰਦ ਯੂਨੀਵਰਸਿਟੀ ਜਿਹੜੀ ਹੈਗੀ ਆ, ਉੱਥੇ ਉਹਨਾਂ ਨੇ ਕਾਫੀ ਚਿਰ ਬਾਅਦ ਅਸਿਸਟੈਂਟ ਪ੍ਰੋਫੈਸਰ 116 ਅਸਿਸਟੈਂਟ ਪ੍ਰੋਫੈਸਰ ਦੀਆਂ ਪੋਸਟ ਨੂੰ ਐਡਵਰਟਾਈਜ਼ ਕੀਤਾ ਸੀਗਾ ਭਰਨ ਦੇ ਲਈ, ਵੀ ਉੱਥੇ ਰੱਖੇ ਜਾਣੇ ਸੀਗੇ। ਤੇ ਉੱਥੇ ਤੁਹਾਨੂੰ ਅਮੇਜ਼ਿੰਗ ਫਿਗਰ ਆ ਕਿ ਮੋਰ ਦੈਨ 10,000 ਐਪਲੀਕੇਸ਼ਨਸ ਹੁਣ ਤੱਕ ਸਬਮਿਟ ਹੋ ਚੁੱਕੀਆਂ ਨੇ। ਇਸੇ ਤਰ੍ਹਾਂ ਯੂਪੀ ਵਿੱਚ ਪ੍ਰਕਿਰਿਆ ਹੋਈ ਸੀਗੀ ਕਾਂਸਟੇਬਲ ਦੇ ਵਿੱਚ, ਉਹਦੀਆਂ ਸੀਗੀਆਂ 60,000 ਵੈਕੈਂਸੀ ਸੀਗੀਆਂ ਜਿਹੜੀਆਂ ਫਿਲ ਕਰਨੀਆਂ ਸੀਗੀਆਂ। ਤੇ ਉਹਦੇ ਲਈ ਜਿਹੜੇ ਬਿਨਾਂ ਪੱਤਰ ਜਿਨ੍ਹਾਂ ਨੇ ਮਤਲਬ ਕਿ ਅਪਲਾਈ ਕੀਤਾ ਉਹ 48 ਲੱਖ ਨੰਬਰ ਸੀਗਾ। ਕਿੱਡਾ ਵੱਡਾ ਨੰਬਰ ਹੈਗਾ! ਤੁਸੀਂ ਇੱਕ PM ਦੀ ਪੋਸਟ ਲੈ ਲਓ ਜਿਹੜੀ ਹੁਣੇ ਐਡਵਰਟਾਈਜ਼ ਹੋ ਗਈ, ਇਹ ਵੀ ਯੂਪੀ ਦਾ ਇਸ਼ੂ ਹੈਗਾ। ਉਹ ਪੋਸਟਾਂ ਸੀਗੀਆਂ ਸਿਰਫ 62, ਤੇ ਉਹਦੇ 'ਚ ਜਿਹੜੇ ਅਪਲਾਈ, ਉਹਦੀ ਜਿਹੜੀ ਮਿਨੀਮਮ ਕੁਆਲੀਫਿਕੇਸ਼ਨ ਸੀਗੀ ਉਹ 5th grade ਸੀਗੀ, ਪਰ ਉੱਥੇ ਜਿਹੜਾ ਅਪਲਾਈ ਕੀਤਾ ਹੈਗਾ ਵਾਸਟ ਨੰਬਰ ਦੇ ਵਿੱਚ, ਉਹਨੂੰ ਜੇ ਆਪਾਂ ਸਪੈਸੀਫਾਈ ਕਰੀਏ ਤਾਂ ਉਹ 'ਚ 3700 ਜਿਹੜਾ ਸੀਗੇ ਉਹਨਾਂ ਨੇ PhD ਕੀਤੀ ਹੋਈ ਸੀ, 28,000 ਪੋਸਟ ਗ੍ਰੈਜੂਏਟ ਸੀਗੇ ਤੇ 50,000 ਗ੍ਰੈਜੂਏਟ ਸੀਗੇ। ਤੁਸੀਂ ਵੈਲ ਇਮੈਜਿਨ ਕਰ ਲਓ ਵੀ ਕਿੰਨੀ ਵੱਡੀ ਇੱਥੇ ਜੋਬਲੈਸਨੈਸ ਦਾ ਚੈਲੰਜ ਹੈਗਾ ਇੰਡੀਆ ਦੇ ਵਿੱਚ, ਜਿੱਥੇ ਕਿ ਇਹ ਕਲੇਮ ਕੀਤਾ ਜਾ ਰਿਹਾ ਗਵਰਨਮੈਂਟਸ ਵੱਲੋਂ ਕਿ ਜਿਹੜੀ ਭਾਰਤ ਹੈਗਾ ਇੱਕ ਵਿਕਸਿਤ ਦੇਸ਼ ਬਣਨ ਵੱਲ ਵੱਧ ਰਿਹਾ ਹੈਗਾ, ਅਤੇ ਇਹਦਾ 5ਵਾਂ ਸਾਰਿਆਂ ਨਾਲੋਂ ਵੱਡੀ ਇਕੋਨਮੀ ਹੈਗੀ ਆ ਦੁਨੀਆ ਦੀ ਇਸ ਵੇਲੇ, ਅਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ 3rd largest ਇਕੋਨਮੀ ਬਣ ਜੂਗੀ ਵਰਲਡ ਦੀ। ਪਰ ਨਾਲ ਦੀ ਨਾਲ ਜੇ ਆਪਾਂ ਦੇਖੀਏ ਕਿ 83 ਕਰੋੜ ਲੋਕਾਂ ਨੂੰ ਅੱਜ ਵੀ ਜਿਹੜਾ ਹੈਗਾ ਮੁਫਤ ਫੂਡ ਗ੍ਰੇਨਸ ਦਿੱਤੇ ਜਾ ਰਹੇ ਨੇ, ਕਿਉਂਕਿ ਉਹ ਸਮਰੱਥ ਨਹੀਂ ਹੈਗੇ ਕਿ ਆਪਣੀ 2 ਵੇਲੇ ਦੀ ਰੋਟੀ ਦੀ ਕਮਾਈ ਕਰ ਸਕਣ।
ਤੇ ਜੇ ਹੁਣ ਆਪਾਂ ਆਉਂਦੇ ਹਾਂ ਜਿਹੜੀ ਇੰਟਰਨੈਸ਼ਨਲ ਲੇਬਰ ਆਰਗਨਾਈਜੇਸ਼ਨ ਐਂਡ ਇੰਸਟੀਚਿਊਟ ਫਾਰ ਹਿਊਮਨ ਡਿਵੈਲਪਮੈਂਟ, ਉਹਨਾਂ ਨੇ ਪਿਛਲੇ 20 ਸਾਲਾਂ 'ਤੇ ਬਲੰਕਨ ਕੀਤਾ ਹੈਗਾ ਅਬਾਊਟ ਦਾ ਜਿਹੜੀ ਜੋਬ ਇੰਡਸਟਰੀ ਹੈਗੀ ਆ ਇੰਡੀਆ ਦੇ ਵਿੱਚ, ਅਤੇ ਉਹਦੇ ਵਿੱਚ ਉਹਨਾਂ ਦੇ ਬੜੇ ਹੈਰਾਨੀਜਨਕ ਤੱਤ ਸਾਹਮਣੇ ਆਏ ਨੇ ਕਿ ਪਿਛਲੇ 20 ਸਾਲਾਂ ਵਿੱਚ ਰੁਜ਼ਗਾਰ ਦੀ ਚਾਲ ਅਤੇ ਆਉਣ ਵਾਲੇ ਸਮੇਂ ਵਿੱਚ ਇਸ ਨਾਲ ਜੁੜੀਆਂ ਚੁਣੌਤੀਆਂ ਅਤੇ ਤਰਤੀਬ ਬਾਰੇ ਇਹ ਰਿਪੋਰਟ ਪੇਸ਼ ਕੀਤੀ ਗਈ ਹੈਗੀ ਆ। ਵੀ ਇਹਦੇ ਸੁਜੈਸ਼ਨਸ ਵੀ ਉਹਨਾਂ ਨੇ ਦਿੱਤੇ ਨੇ, ਪਰ ਜੇ ਸਿੱਧੇ ਸ਼ਬਦਾਂ ਵਿੱਚ ਬਿਆਨ ਕਰੀਏ ਤਾਂ ਜਿੰਨਾ ਜ਼ਿਆਦਾ ਕੋਈ ਪੜ੍ਹਿਆ ਅਤੇ ਸਿੱਖਿਆ ਹੋਇਆ ਹੈ ਉਨਾ ਜ਼ਿਆਦਾ ਰੁਜ਼ਗਾਰ ਦੀ ਮੰਗ ਉੱਠੀ ਹੈਗੀ ਆ, ਕਿਉਂਕਿ ਜਿਹੜਾ ਰੁਜ਼ਗਾਰ ਹੈਗਾ ਉਹ ਐਟ ਪਾਰ ਨੀਗਾ, ਜਿੰਨੇ ਬੱਚੇ ਹੋ ਰਹੇ ਨੇ, ਗ੍ਰੈਜੂਏਟਸ ਹੋ ਰਹੇ ਨੇ ਜਾਂ ਜਿਹੜੇ ਉੱਚ ਉੱਚ ਸਿੱਖਿਆ ਲੈ ਰਹੇ ਨੇ। ਜੇ ਤੁਸੀਂ ਅੱਗੇ ਦੇਖੋ ਇਹ ਪਿਛਲੇ 20 ਸਾਲਾਂ ਵਿੱਚ ਪੜ੍ਹਾਈ ਪੂਰੀ ਕਰਨ ਵਾਲੇ ਨੌਜਵਾਨਾਂ ਦੀ ਸੰਖਿਆ 18% ਤੋਂ ਵੱਧ ਕੇ 18% ਤੋਂ ਵੱਧ ਕੇ 35% ਹੋਈ ਹੈਗੀ ਆ, ਪਰ ਜਿਹੜੀ ਜੋਬ ਉਸ ਦੇ ਨਾਲ ਰਿਲੇਟਡ ਹੈਗੀ ਆ ਉਹਦੇ ਵਿੱਚ 32 ਤੋਂ 35% ਤੱਕ ਜਿਹੜੇ ਹੈਗੇ ਆ ਉਹ ਜੋਬਲੈਸ ਨੇ। ਇੱਕ ਬਹੁਤ ਵੱਡਾ ਨੰਬਰ ਹੈਗਾ, ਤੁਸੀਂ ਜੇ ਦੇਖੋ ਉਹਨਾਂ ਵਿੱਚੋਂ 90.4% ਨੇ ਉਹ ਆਰਜੀ ਨੌਕਰੀਆਂ ਕਰ ਰਹੇ ਨੇ, ਜਿਵੇਂ ਤੁਸੀਂ ਕਿਹਾ ਵੀ ਆਪਣੇ ਸੈਲਫ ਇੰਪਲੋਇਡ ਹੋਏ ਹੋਏ ਨੇ ਜਾਂ ਕਿਵੇਂ ਹੈਗਾ, ਅਤੇ ਇਹ ਜਿਹੜਾ ਪਾੜਾ ਹੈਗਾ ਇਹ ਵੱਧ ਰਿਹਾ ਦਿਨ ਪਰ ਦਿਨ। ਉਹਨਾਂ ਨੇ ਇਸ 'ਤੇ ਕਾਫੀ ਗੰਭੀਰ ਚਿੰਤਾ ਦਰਸਾਈ ਹੈਗੀ ਵੀ ਇੰਡੀਆ ਨੂੰ ਆਪਣੀਆਂ ਰੀਕੈਲੀਬਰੇਟ ਕਰਨੀਆਂ ਪੈਣੀਆਂ ਨੇ ਜਿਹੜੀਆਂ ਜੋਬ ਪਾਲਿਸੀਜ਼ ਹੈਗੀਆਂ ਨੇ। ਉਹਦੀਆਂ ਐਗਜ਼ਾਮਪਲਸ ਮੈਂ ਤੁਹਾਨੂੰ ਦੇ ਚੁੱਕਿਆ ਵੀ ਦੇਖੋ ਇੱਕ PN ਦੀ ਪੋਸਟ ਲਈ ਉਹਦੇ ਲਈ ਕਿੰਨੇ ਵੱਡਾ ਪੱਧਰ 'ਤੇ ਐਜੂਕੇਟਡ ਯੂਥ ਜਿਹੜਾ ਹੈਗਾ ਉਸ PN ਦੀ ਪੋਸਟ ਨੂੰ ਪਰਸੂ ਕਰ ਰਿਹਾ, ਕਿਉਂਕਿ ਗੌਰਮੈਂਟ ਪੋਸਟ ਨੂੰ ਤਾਂ ਪਰਸੂ ਕਰਦੇ ਨੇ ਲੋਕੀ ਕਿ ਉੱਥੇ ਜੋਬ ਸਿਕਿਉਰਿਟੀ ਹੈਗੀ ਆ ਅਤੇ ਸਰਟਨ ਬੈਨੀਫਿਟਸ ਵੀ ਹੈਗੇ ਆ ਜਿਹੜੇ ਕਿ ਪ੍ਰਾਈਵੇਟ ਸੈਕਟਰ ਵਿੱਚ ਨਹੀਂ ਹਨ, ਅਤੇ ਉੱਥੇ ਇੱਕ ਸੈਂਸ ਆਫ ਇਨਸਿਕਿਉਰਿਟੀ ਬਹੁਤ ਹੈਗੀ ਆ ਵੀ ਸਾਡੀ ਜੋਬ ਕਿਤੇ ਬਰਕਰਾਰ ਰਹੂਗੀ ਕਿ ਨਹੀਂ ਰਹੂਗੀ, ਅਤੇ ਉੱਥੇ ਜਿਹੜੇ ਵੇਜਿਸ ਵੀ ਨੇ ਉਹ ਬੜੇ ਮਿਨੀਮਮ ਵੇਜਿਸ ਦਿੱਤੇ ਜਾ ਰਹੇ ਨੇ ਜੀ। ਤੁਸੀਂ ਅਲੀਟ ਈਵਨ ਅਲੀਟ ਯੂਨੀਵਰਸਿਟੀਜ਼ ਦੇਖ ਲਓ ਇੰਡੀਆ ਦੀਆਂ, ਉੱਥੇ ਜਿਹੜੇ ਮਜੋਰਟੀ ਜਿਹੜਾ ਸਟਾਫ ਹੈਗਾ ਉਹ ਐਡਹੋਕ ਬੇਸਿਸ 'ਤੇ ਹੈਗਾ, ਕਿਤੇ ਵੀ ਪੱਕਾ ਨਹੀਂ, ਚਾਹੇ ਦਿੱਲੀ ਯੂਨੀਵਰਸਿਟੀ ਹੋਵੇ, ਚਾਹੇ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਹੋਵੇ, ਚਾਹੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਹੋਵੇ ਜਾਂ ਹੋਰ ਯੂਨੀਵਰਸਿਟੀ ਜਿਹੜੀਆਂ ਅਲੀਟ ਯੂਨੀਵਰਸਿਟੀਜ਼ ਨੇ, ਕਿਉਂਕਿ ਇਹ ਕਿਉਂ ਨਹੀਂ ਭਰੀਆਂ ਜਾ ਰਹੀਆਂ ਰੈਗੂਲਰ ਪੋਸਟ, ਕਿਉਂ ਜੋਬ ਮਾਰਕੀਟ ਜਿਹੜੀ ਹੈਗੀ ਆ ਉਹ ਹਾਣ ਦੀ ਨਹੀਂ ਗੀ, ਜਿੰਨੇ ਬੱਚੇ ਮਤਲਬ ਕਿ ਉੱਚੀ ਸਿੱਖਿਆ ਲੈ ਕੇ ਪੜ੍ਹ ਰਹੇ ਨੇ। ਸਰ ਪੰਜਾਬ ਦਾ ਜੋ ਨੰਬਰ ਹੈ ਇੰਪਲੋਇਮੈਂਟ ਓਪਰਚੁਨਿਟੀਜ਼ ਰੋਜ਼ਗਾਰ ਦੇ ਮੌਕੇ ਦੇਣ ਦੇ ਵਿੱਚ ਭਾਰਤ ਦੀਆਂ ਬਾਕੀ ਸਾਰੀਆਂ ਸਟੇਟਸ ਦੇ ਮੁਕਾਬਲੇ 13 ਨੰਬਰ ਤੇ ਆਪਾਂ ਖੜੇ ਹਾਂ ਇਸ ਰਿਪੋਰਟ ਦੇ ਮੁਤਾਬਿਕ। ਹਿਮਾਚਲ ਆਪਣੇ ਵੱਲੋਂ 2 ਨੰਬਰ ਤੇ ਹੈਗਾ ਜੀ, ਉਹ ਕਾਫੀ ਇੰਪਲੋਇਮੈਂਟ ਓਪਰਚੁਨਿਟੀਜ਼ ਆਪਣੇ ਯੂਥ ਨੂੰ ਦੇ ਰਿਹਾ, ਉਹਦਾ ਕਾਰਨ ਮੇ ਬੀ ਟੂਰਿਜ਼ਮ ਇੰਡਸਟਰੀ ਵੀ ਹੋ ਸਕਦਾ, ਤੇ ਉੱਥੇ ਜਿਹੜੀ ਬਿਜ਼ਨਸ ਆ ਜਿਹੜੀ ਦੂਸਰੀ ਇੰਡਸਟਰੀ ਹੈਗੀ ਆ ਮੈਨੂਫੈਕਚਰਿੰਗ ਦੀ ਹੋਵੇ ਪ੍ਰੋਡਕਸ਼ਨ ਦੀ ਹੋਵੇ ਉਹ ਬਹੁਤ ਵੱਡੇ ਲੈਵਲ ਤੇ ਕੰਮ ਕਰ ਰਹੀ ਹੈਗੀ ਆ। ਸਰ ਜੇ ਇਜਾਜ਼ਤ ਦਿਓ ਤਾਂ ਆਪਾਂ ਇਸ ਪ੍ਰੋਗਰਾਮ ਨੂੰ ਸਮੇਟਦੇ ਹਾਂ ਜੀ, ਅੱਜ ਆਪਾਂ ਆਡੀਅੰਸ ਦਾ ਪਹਿਲਾਂ ਨਾਲੋਂ ਥੋੜਾ ਜ਼ਿਆਦਾ ਸਮਾਂ ਲਿਆ ਉਹਦੇ ਲਈ ਮਾਫੀ ਹੈ ਜੀ। ਥੈਂਕ ਯੂ ਸੋ ਮਚ। ਵੈਸੇ ਇੱਕ ਜਿਹੜੀ ਹੈਗੀ ਆ ਨਾ ਇੰਪੋਰਟੈਂਟ ਨਿਊਜ਼ ਸਟੋਰੀ ਹੈਗੀ ਆ ਕਿ ਫਰਾਈਡੇ ਨੂੰ ਕੱਲ ਮਤਲਬ ਕਿ ਯੂਨਾਈਟਿਡ ਨੇਸ਼ਨਸ ਦੀ ਜਿਹੜੀ ਹਿਊਮਨ ਰਾਈਟਸ ਕੌਂਸਲ ਹੈਗਾ ਉੱਥੇ ਇੱਕ ਵੋਟ ਹੋਈ ਹੈਗੀ ਆ, ਉਹਦੇ ਵਿੱਚ ਜਿਹੜੇ 43 ਮੈਂਬਰ ਕੌਂਸਲ ਹੈਗੀ ਆ ਉਹ ਉੱਥੇ ਉਹਨਾਂ ਨੇ ਇੱਕ ਰੈਜੋਲੂਸ਼ਨ ਲਿਆਂਦਾ ਗਿਆ ਸੀਗਾ ਜਿਹਦੇ 'ਚ ਇਹ ਕਿਹਾ ਗਿਆ ਸੀ ਵੀ ਜੋ ਗਾਜ਼ਾ
ਪੈਲਸਟਾਈਨ ਦੇ ਵਿੱਚ ਇਸ ਟਾਈਮ ਤੇ ਲੜਾਈ ਚੱਲ ਰਹੀ ਹੈਗੀ ਆ ਇਜ਼ਰਾਈਲ ਦੀ ਪੈਲਸਟੀਨੀਅਨਸ ਦੇ ਨਾਲ। ਉਹ ਜਿਹੜੀ ਜਿਹੜੀ ਇਜ਼ਰਾਈਲ ਦੇ ਟੈਕਟਿਕਸ ਨੇ ਉਹ ਇੱਕ ਤਰ੍ਹਾਂ ਨਾਲ ਵਾਰ ਕ੍ਰਾਈਮਸ ਹੈਗੇ ਆ ਅਤੇ ਕ੍ਰਾਈਮਸ ਅਗੇਂਸਟ ਹਮੈਨਿਟੀ ਹੈਗੀ, ਜਿਹੜਾ ਇਹ ਰੈਜੋਲਿਊਸ਼ਨ ਨੇ ਕਿਹਾ। ਅਤੇ ਉਹਨਾਂ ਨੇ ਇਮੀਜੀਏਟਲੀ ਸੀਜ਼ ਫਾਇਰ ਦੀ ਮੰਗ ਕੀਤੀ ਆ ਅਤੇ ਆਰਮਸ ਐਮਬਾਰਗੋ ਦੀ ਉਹਨਾਂ ਨੇ ਆਪਣੇ ਵੱਲੋਂ ਮੰਗ ਉਠਾਈ ਹੈਗੀ ਦੁਨੀਆ ਸਾਹਮਣੇ। ਇਹਦੇ ਵਿੱਚ ਇੰਟਰਸਟਿੰਗ ਇਹ ਹੈਗਾ ਕਿ 28 ਕੰਟਰੀਜ਼ ਨੇ ਫੇਵਰ ਕੀਤਾ ਰੈਜੋਲਿਊਸ਼ਨ ਦੇ ਵਿੱਚ, ਅਤੇ ਜਿਹੜਾ ਹੈਗਾ ਮਤਲਬ ਕਿ 13 ਕੰਟਰੀਜ਼ ਨੇ ਇੱਥੋਂ ਐਬਸਟੇਨ ਕੀਤਾ ਹੈਗਾ। ਉਹਦੇ ਵਿੱਚ ਪ੍ਰੋਮੀਨੈਂਟ ਮੈਂਬਰ ਹੈਗਾ ਇੰਡੀਆ, ਅਤੇ ਇਸੇ ਤਰ੍ਹਾਂ 6 ਜਿਹੜੇ ਕੰਟਰੀਜ਼ ਹੈਗੇ ਆ ਉਹਨਾਂ ਨੇ ਇਹਦੇ ਖਿਲਾਫ ਵੋਟ ਪਾਈ ਹੈ। ਉਹਦੇ 'ਚ ਪ੍ਰੋਮੀਨੈਂਟ ਹੈਗਾ ਅਮੈਰੀਕਾ, ਜਰਮਨੀ ਐਂਡ 6 ਅਦਰ ਨੇਸ਼ਨਸ, ਈਵਨ ਜਪਾਨ ਵਰਗੇ ਮੁਲਕ ਜਿਨ੍ਹਾਂ ਨੇ ਕਿ ਮਤਲਬ ਕਿ ਇੰਨਾ ਦੁੱਖ ਝੱਲਿਆ ਹੈਗਾ ਵਰਲਡ ਵਾਰ 2 ਵੇਲੇ, ਉਹਨਾਂ ਨੇ ਵੀ ਇਸ ਰੈਜੋਲੂਸ਼ਨ ਦੇ ਹੱਕ ਵਿੱਚ ਨਹੀਂ ਖੜੇ ਜੀ, ਐਬਸੈਂਟ ਰਹੇ ਨੇ, ਗੈਰ ਹਾਜ਼ਰ ਰਹੇ ਨੇ ਸਰ। ਇੱਥੇ ਸਵਾਲ ਇਹ ਵੀ ਬਣਦਾ ਹੈਗਾ ਕਿ ਅਗਰ ਇੰਡੀਆ ਇੰਡੀਆ ਦੀ ਸਰਕਾਰ ਗੈਰ ਹਾਜ਼ਰ ਹੈ ਮਤੇ ਤੇ ਵੋਟ ਪਾਉਣ ਲੱਗੇ, ਜਿਹੜਾ ਮਤਾ ਗਾਜ਼ਾ ਦੇ ਵਿੱਚ ਭੁੱਖੇ ਮਰ ਰਹੇ ਲੋਕਾਂ ਨੂੰ ਰਾਹਤ ਦੇ ਸਕਦਾ ਹੈਗਾ, ਤਾਂ ਕੀ ਆਪਣੇ ਇੰਡੀਅਨਸ ਵੀ ਏਦਾਂ ਦੇ ਨੇ ਵੀ ਜਿਹੜੇ ਗਾਜ਼ਾ ਦੀ ਸਪੋਰਟ 'ਚ ਨਹੀਂ ਹੈਗੇ, ਉਹ ਵੀ ਇਹ ਚਾਹੁੰਦੇ ਨੇ ਕਿ ਇਜ਼ਰਾਇਲ ਜੋ ਕਰਨਾ ਕਰਦਾ ਰਹੇ ਔਰ ਨਿਹੱਥੇ ਲੋਕਾਂ ਨੂੰ ਮਾਰਦਾ ਰਹੇ, ਉੱਥੇ ਭੁੱਖਮਰੀ ਦੇ ਹਾਲਾਤ ਇੰਨੇ ਵਰਸ ਨੇ, ਪਰ ਮੈਨੂੰ ਲੱਗਦਾ ਕਿ ਇੰਡੀਆ ਦੀ ਸਰਕਾਰ ਦਾ ਫੈਸਲਾ ਹੈ ਗੈਰ ਹਾਜ਼ਰ ਰਹਿਣਾ ਉਸ ਮਤੇ ਤੋਂ। ਮੋਸਟਲੀ ਇੰਡੀਅਨਸ, ਚਾਹੇ ਕੋਈ ਪ੍ਰੋਟੈਸਟ ਆਪਣੇ ਵਿਚਾਲੇ ਨਹੀਂ ਹੋ ਰਹੇ ਹੈਗੇ, ਪਰ ਜਿਹੜੀ ਸੋਸ਼ਲ ਮੀਡੀਆ ਪੋਸਟਾਂ ਨੇ ਲੋਕਾਂ ਦੀਆਂ, ਉਹਦੇ ਵਿੱਚ ਜਦੋਂ ਗਾਜ਼ਾ ਦਾ ਪੈਲਸਟੀਨੀਅਨਸ ਦਾ ਜ਼ਿਕਰ ਆਉਂਦਾ ਤਾਂ ਐਵੇਂ ਲੱਗਦਾ ਕਿ ਇੰਡੀਅਨਸ ਗਾਜ਼ਾ ਦੀ ਸਪੋਰਟ ਦੇ ਵਿੱਚ ਹੈਗੇ ਆ, ਚਾਹੇ ਇੰਡੀਆ ਦੀ ਸਰਕਾਰ ਨਹੀਂ ਹੈਗੀ। ਇਹ ਹੋਰ ਕੰਟਰੀਜ਼ ਦੇ ਵਿੱਚ ਵੀ ਐਂ ਹੋ ਰਿਹਾ, ਜਿਵੇਂ ਇੰਗਲੈਂਡ ਹੈਗਾ, ਅਮੈਰੀਕਾ ਹੈਗਾ, ਉੱਥੇ ਬਹੁਤ ਵੱਡੇ ਪੱਧਰ 'ਤੇ ਵਿਰੋਧ ਹੋ ਰਿਹਾ ਉਹਨਾਂ ਗੌਰਮੈਂਟਸ ਦਾ ਵੀ ਤੁਸੀਂ ਕਿਉਂ ਇਜ਼ਰਾਈਲ ਦੀ ਸਪੋਰਟ ਕਰ ਰਹੇ ਹੈਗੇ ਹੋ। ਹੁਣ ਤਾਂ ਬਹੁਤ ਵੱਡੇ ਲੈਵਲ 'ਤੇ ਇੰਗਲੈਂਡ 'ਚ ਮੰਗ ਵੀ ਉੱਠ ਰਹੀ ਹੈਗੀ, ਈਵਨ ਅਮੈਰੀਕਾ ਦੀਆਂ ਅਲੀਟ ਯੂਨੀਵਰਸਿਟੀਜ਼ ਦੇ ਵਿੱਚ ਸਟੂਡੈਂਟਸ ਪ੍ਰੋਟੈਸਟ ਕਰ ਰਹੇ ਹੈਗੇ ਆ। ਭਾਵੇਂ ਉਹਨਾਂ ਨੂੰ ਬਹੁਤ ਟਾਰਗੇਟ ਵੀ ਬਾਅਦ 'ਚ ਕੀਤਾ ਗਿਆ ਐਡਮਿਨਿਸਟ੍ਰੇਸ਼ਨ ਉਸ ਵੱਲੋਂ, ਪਰ ਉਹ ਪ੍ਰੈਸ਼ਰਾਈਜ਼ ਕਰ ਰਹੇ ਆ ਆਪਣੇ ਪ੍ਰੈਜ਼ੀਡੈਂਟ ਨੂੰ, ਆਪਣੇ ਪ੍ਰਾਈਮ ਮਿਨਿਸਟਰ ਨੂੰ, ਕਿ ਤੁਸੀਂ ਇਸ ਤੋਂ ਆਪਣੇ ਆਪ ਨੂੰ ਡਿਸਐਸੋਸੀਏਟ ਕਰੋ ਜਿਹੜੀ ਤੁਸੀਂ ਅਨਰਲੈਂਟਿੰਗ ਇਜ਼ਰਾਈਲ ਨੂੰ ਸਪੋਰਟ ਦੇ ਰਹੇ ਹਾਂ ਅਤੇ ਆਰਮਸ ਸਪਲਾਈ ਕਰ ਰਹੇ ਹੈਗੇ ਆ। ਥੈਂਕ ਯੂ।